जस टीवी देख रहे हो तुसी, मैं केपी सिंह टू द पॉइंट तुहाडा सब दा स्वागत करदा हां। सीबीआई पंजाब दे विच सिद्धी एंट्री नहीं कर सकती, ये केंद्र दी जांच एजेंसी है। पंजाब ने इस ते शर्त रख दित्ती है कि साढ़े तो इजाजत लए बिना तुसी इत्थे एंटर नहीं कर सकते। ये फैसला कोई नवा नहीं, नवेकला नहीं, इस तो पहला भी कई सूबे फैसला लै चुके हैं। पर कैप्टन अमरिंदर सिंह ने दिल्ली में एक बयान दिता सीगा कि केंद्र सरकार बदलाखोरी कर रही है, बदलाखोरी कर सकती है। जिहड़ा ईडी का समन आया सी उसी टाइमिंग ते सवाल चुके सीगे। अज असी उस टाइमिंग ते सवाल चुकते हुए ये चर्चा शुरू करांगे कि सीबीआई कैप्टन तो पुछे कि मे आई कम इन सर। वड्डा सवाल जिहड़ा इस डिबेट दे विच असी रखिया, वड्डा सवाल असी ये पुछांगे कि केंद्रीय जांच एजेंसी सीबीआई ते पंजाब सरकार दे फैसले पिछे किहड़ा झंडा। इस सवाल ते बहस करांगे, पैनल साडा मौजूद हैगा, उन्हां तुहाडा तारुफ करा रहे मालविंदर सिंह माली, पोलीटिकल कमेंटेटर ने, अक्सर अपने विचार रखते रहिंदे आ सोशल मीडिया ते ते टीवी चैनल्स ते, इस करके उन्हां सद्दिया। दीवान अहमद अरोड़ा भारतीय जनता पार्टी दे बुला रहे आ, प्रितपाल सिंह बलियावाल कांग्रेस दे बुला रहे आ, ते जगतार संघेड़ा आम आदमी पार्टी दे बुला रहे। सारे मेहमानां दा बहुत स्वागत करदे आ जी। सब तो पहला सवाल बलीवाल जी तुहाडे तों करना चाहवांगे। बलीवाल जी, तुसीं ये फैसला कीता, फैसले नाल ही सवाल शुरू हो गया कि घोटालिया की सरकार है, घोटालिया तो बचण दे लई ये फैसला कीता गया, तो माफिया राज जिहड़ा पंजाब विच चलदा रहे, भारतीय जनता पार्टी ने, आम आदमी पार्टी ने सवाल खड़े करते असर तुहाडे ते। बलीवाल जी, देखो गल ये आ के पी जी कि जदों गल हुई है सीबीआई नूं क्यों रोकिया गया, आपां हुणे आ करोना काल दे दौरान देख लिए, जदों राजस्थान दी गवर्नमेंट नूं डीस्टेबलाइज करना सीगा तां सीबीआई दे छापे उत्थे विधायकां दे घरां ते वी वधणे शुरू हो गए सी, ते रज के जिहड़ी एनडीए दी सरकार बैठी आ मोदी साहब दी खास करके सेंटर दे विच, ओह इहनूं ऐसे तंत्र नाल यूज करदी पई है कि आपदे विरोधियां नूं खतम कीता जावे। हुण गल इह आ कि घोटाले घोटालिआं दी गल तां हुण चाहे इह वजीफा दी घोटाले दी गल करदे सी, पर ओह बेसिकली घोटाला निकलिआ नहीं, क्योंकि केंद्र दी टीम जिहड़ी थावरचंद गहलोत जी सीगे उन्हां ने भी उस चीज दी जांच करा ली, साडे तिन आईएएस अफसरां ने कीती, इन्हां कोल गई अगे। सर रेत माफिया दी जिहड़ी, रेत माफिया दा जिहड़ा केस चलदा पिआ सर, उहदी जिहड़ी जांच शुरू कर दित्ती गई है, उस सवालां च नहीं हैगी सर। देखो गल इह आ जी, जिहड़ी ਤੇ ਦੇ ਉੱਪਰ ਹੋਈ ਆ ਗੱਲ, ਕਿਉਂਕਿ ਕੁਝ ਨਾ ਕੁਝ ਇੱਥੋਂ ਪੁਆਇੰਟਸ ਦਿੱਤੇ ਗਏ ਸੀ ਕਿਤੇ ਨਾ ਕਿਤੇ, ਮੈਂ ਕਹਿੰਦਾ ਲੀਕੇਜਸ ਹੁੰਦੀਆਂ ਨੇ ਜਾਂ ਇਹ ਕਾਰੋਬਾਰ ਦੇ ਵਿੱਚ, ਬਟ ਉਸ ਦਾ ਸੰਗਿਆਨ ਜਦੋਂ ਹਾਈ ਕੋਰਟ ਨੇ ਲੈ ਲਿਆ, ਹਾਈ ਕੋਰਟ ਦੀ ਲਾਈਟ ਦੇ ਥੱਲੇ ਇਨਕੁਆਰੀ ਚੱਲ ਰਹੀ ਹੈ, ਡਾਇਰੈਕਸ਼ਨ ਦੇ ਥੱਲੇ ਜਾਂਚ ਚੱਲ ਰਹੀ ਹੈ, ਤਾਂ ਆਪਾਂ ਨੂੰ ਕੀ ਦਿੱਕਤ ਆ? ਤੇ ਫਿਰ ਸਰ ਘਬਰਾ ਕਿਉਂ ਗਏ ਤੁਸੀਂ? ਬਲੀਵਾਲ ਜੀ ਫਿਰ ਘਬਰਾ ਕਿਉਂ ਗਏ? ਇਹ ਸਰ ਜਾਂਚ ਚੱਲ ਰਹੀ ਹੈ ਬਲੀਵਾਲ ਜੀ, ਦੇਣ ਜਾਂਦੇ ਆ ਤਾਂ ਬਲੀਵਾਲ ਜੀ ਨੋਟਿਸ ਸੇਮ ਦੇ ਆ ਜਾਂਦਾ, ਬਲੀਵਾਲ ਜੀ ਪੋਤਾ ਹਜੇ ਦੱਸੋ ਕਿਹੜੀ ਕਲਾਸ ਚ ਪੜਦਾ, ਬਲੀਵਾਲ ਜੀ ਦਾ ਪੈਸਿਆਂ ਬਾਰੇ ਨਹੀਂ ਪਤਾ, ਬਲੀਵਾਲ ਜੀ जो जांच चल रही है फिर घबराहट का दी है सर? आवाज नहीं है सर, जो जांच चलती पी है घबराहट क्यों, घबराहट का दी है तुहानू सर? बलीवाल जी, घबराहट किसी चीज की नहीं हैगी, घबराहट इस चीज की नहीं हैगी, घबराहट असी तां आपदा जिहड़ा फैडरल स्ट्रक्चर नूं खत्म करन लगी हुई है, कारपोरेट हाउसां दे हाथ दे विच रल के सेंटर सरकार, अज उह सानूं सदा पत्र दिंदे आ, दूजे पासे ट्रेनां नहीं चलदियां, ਐ ਕਰ ਕਰਕੇ ਡਿਸਿਪਲਾਈਜ਼ ਕਰਨਾ, ਜਦੋਂ ਮੁੱਖ ਮੰਤਰੀ ਦੇ ਪਰਿਵਾਰ ਨੂੰ ਈਡੀ ਦੇ ਨੋਟਿਸ ਆ ਗਏ, ਜਿਹੜੀ ਉਹਨਾਂ ਹੱਥ ਦੇ ਵਿੱਚ ਏਜੰਸੀ ਆ, ਇੱਕ ਈਡੀ ਦਾ ਕੇਸ ਮਜੀਠੀਆ ਸਾਹਿਬ ਦੇ ਖਿਲਾਫ ਵੀ ਚੱਲਦਾ ਪਿਆ, ਉਹ ਭੁੱਲੇ ਬੈਠੇ ਨੇ, ਕਾਲੇ ਡਰੱਗ ਮਾਫੀਆ ਦੇ ਕਿੱਥੇ ਗਏ ਉਹ ਮਨੀ ਲਾਂਡਰਿੰਗ ਦੇ ਕੇਸ, ਉਹ ਸਾਰੇ ਮੈਂ ਆਉਂਗਾ ਸਰ, ਗੱਲ ਹੈ ਕਿ ਸਾਡੇ ਬੰਦਿਆਂ ਨੂੰ ਡਿਸੈਂਟਰਲਾਈਜ਼ ਕਰਨਾ, ਤਾਂ ਉਸ ਲਈ ਉਹਦੀ ਮਿਸਯੂਜ਼ ਨਾ ਹੋ ਸਕੇ, ਕੋਈ ਆਊਗੀ ਅਪਰੂਵਲ ਅਸੀਂ ਦੇਣੀ ਹੋਊਗੀ ਤਾਂ ਦੇਿਆ ਕਰਾਂਗੇ। ਬਲੀਵਾਲ ਜੀ ਤੁਹਾਨੂੰ ਯਾਦ ਹੈ ਕਿ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਤੋਤਾ ਕਦੋਂ ਆਖਿਆ ਸੀ? ਦੇਖੋ ਮੈਨੂੰ ਯਾਦ ਹੈ ਤੋਤਾ ਆਖਿਆ ਸੀ, ਉਸ ਤੋਂ ਬਾਅਦ ਸੀਬੀਆਈ ਦੇ ਡਾਇਰੈਕਟਰਸ ਦੇ ਵਿੱਚ ਕਿੰਨਾ ਕੁ ਰੌਲਾ ਪਿਆ, ਕੀ ਕੀ ਕਹਾਣੀਆਂ ਹੋਈਆਂ, ਉਹ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ ਕੇਪੀ ਜੀ, ਕਿਸ ਹਿਸਾਬ ਨਾਲ ਉੱਥੇ ਹਾਈ ਕੋਰਟ ਦੇ ਸੁਪਰੀਮ ਕੋਰਟ ਦੇ ਵਿੱਚ ਕੇਸ ਜਾ ਕੇ ਇੱਕ ਡਾਇਰੈਕਟਰ ਨੂੰ ਲਾਉਣ ਲਈ ਦੂਜਾ ਡਾਇਰੈਕਟਰ ਤੁਰਿਆ ਫਿਰਦਾ ਰਿਹਾ, ਕਿਉਂ ਤੁਰਿਆ ਫਿਰਦਾ ਰਿਹਾ? ਕਿਉਂਕਿ ਮੋਦੀ ਜੀ ਦੇ ਖਾਸਮ ਖਾਸ ਸੀ, ਹੁਣ ਮੋਦੀ ਜੀ ਦੇ ਖਾਸਮ ਖਾਸ ਉੱਥੇ ਬੈਠੇ ਨੇ ਤੇ ਉਹਨਾਂ ਨੇ ਸਾਡੇ ਅਗੇਂਸਟ ਕੰਮ ਕਰਨਾ, ਇਸੇ ਕਰਕੇ ਫੈਸਲਾ ਲਿੱਤਾ ਗਿਆ ਜੀ। ਠੀਕ ਹੈ, ਦੀਵਾਨ ਅਹਿਮਦ ਅਰੋੜਾ ਜੀ, ਤੁਸੀਂ ਬਦਲਾਖੋਰੀ ਸਿਆਸਤ ਕਰਦੇ ਹੋ, ਕੈਪਟਨ ਅਮਰਿੰਦਰ ਸਿੰਘ ਨੇ ਇਸੇ ਕਰਕੇ ਫੈਸਲਾ ਲੈ ਲਿਆ ਕਿ ਤੁਸੀਂ ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਵਿਧਾਇਕਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਕਿਸੇ ਨੂੰ ਨਿਸ਼ਾਨਾ ਨਾ ਬਣਾ ਸਕੋ? ਦੀਵਾਨ ਅਹਿਮਦ ਅਰੋੜਾ ਜੀ, ਕੇਪੀ ਸਿੰਘ ਜੀ, ਬੜੇ ਅਫਸੋਸ ਦੀ ਗੱਲ ਹੈ ਕਿ ਬਲੀਵਾਲ ਸਾਹਿਬ ਕੈਪਟਨ ਸਾਹਿਬ ਨੂੰ ਪੂਰਾ ਇਮਾਨਦਾਰ ਮੁੱਖ ਮੰਤਰੀ ਕਹਿ ਰਹੇ ਹੈ, ਜਦਕਿ ਮੈਨੂੰ ਇਹ ਦੱਸੋ ਕਿ ਬਦਲਾਖੋਰੀ ਕੀ ਰੋਪੜ ਦੇ ਵਿੱਚ ਜਿਸ ਵੇਲੇ ਮਾਈਨਿੰਗ ਮਾਫੀਆ ਦੀ ਜਾਂਚ ਵਾਸਤੇ ਸੀਬੀਆਈ ਦੇ ਆਰਡਰ ਹੋਏ ਤਾਂ ਉਹ ਕੇਂਦਰ ਸਰਕਾਰ ਨੇ ਨਹੀਂ ਕੀਤੇ, ਉਹ ਹਾਈ ਕੋਰਟ ਨੇ ਕੀਤੇ। ਸ਼ਰਾਬ, ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ
कैप्टन साहब ने कहा कि जो दोषी हो गए मैं 302 के तहत मुकदमा दर्ज करांगा। तुम मैं दसो भाई अज एक भी बंदे दे उत्ते 302 का मुकदमा दर्ज होया हो किसी भी आरोपी के उत्ते। तो कैप्टन साहब ईमानदार नहीं है। इन्होंने बलीवाल साहब ने मजीठिए की गल की थी। तुहाडे कोल कानून है, तुहाडे कोल पुलिस है, तुहाडे कोल खुफिया तंत्र है, तुसीं क्यों नहीं चक के अंदर किया मजीठिया साहब नूं? तुसीं ईडी की गल कर रहे हो, सीबीआई की गल कर रहे हो। जे तुहाडी सरकार ईमानदार है, देखो धर्म साधु सिंह धर्मसोत के मामले के विच तुहाडे अफसर कह रहे हैं कि उन्होंने एडा वड्डा घोटाला किया लेकिन कोई कार्रवाई नहीं, उल्टा क्लीन चिट देती। ਉਹਦਾ ਕੈਪਟਨ ਸਾਹਿਬ ਲੋਕਾਂ ਦੇ ਨਾਲ ਗੁਫ਼ਤਗੂ ਕਰਦੇ ਆ, ਇਸ ਮਾਮਲੇ ਦੇ ਵਿੱਚ ਲੋਕਾਂ ਦੀ ਆਵਾਜ਼ ਕਿਉਂ ਨਹੀਂ ਸੁਣੀ? ਸਾਰੀਆਂ ਵਿਪਕਸ਼ੀ ਪਾਰਟੀਆਂ ਜਿਹੜੀਆਂ ਨੇ ਉਹ ਸਾਧੂ ਸਿੰਘ ਧਰਮਸੋਤ ਨੂੰ ਡਾਕੂ ਕਰਾਰ ਦੇ ਰਹੀਆਂ ਤੇ ਉਸ ਮਾਮਲੇ ਦੇ ਵਿੱਚ ਕੈਪਟਨ ਸਾਹਿਬ ਦੀ ਕਲੀਨ ਚਿੱਟ। ਇਹਦਾ ਮਤਲਬ ਕੈਪਟਨ ਸਾਹਿਬ ਜਿਹਨੂੰ ਮਰਜ਼ੀ ਕਲੀਨ ਚਿੱਟ ਦੇ ਦੇਣ, ਕੋਈ ਇਨਕੁਆਇਰੀ ਨਹੀਂ। 302 ਦਾ ਇੱਕ ਮਿੰਟ ਆ ਰਿਹਾ ਬਲੀਵਾਲ ਜੀ, ਆ ਰਿਹਾ ਇੱਕ ਮਿੰਟ, ਇੱਕ ਮਿੰਟ ਆ ਰਿਹਾ। ਬੀਜੇਪੀ ਦੀ ਗੱਲ ਸੁਣ ਲੈਣ ਦਿਓ ਮੈਨੂੰ। ਬੋਲੋ ਬੋਲੋ ਦਵਾਨਾ ਮੈਂ ਤੁਹਾਡਾ, ਆਪਣੀ ਗੱਲ ਪੂਰੀ ਕਰੋ। ਗੱਲ ਇਹ ਹੈ ਕਿ ਮਾਈਨਿੰਗ ਮਾਫੀਆ ਦਾ ਜਿਹੜਾ ਸੀਬੀਆਈ ਦੀ ਇਨਕੁਆਇਰੀ ਹੋਈ ਹੈ ਰੋਪੜ ਦੇ ਵਿੱਚ, ਉਹ ਹਾਈ ਕੋਰਟ ਨੇ ਕੀਤੀ, ਕੇਂਦਰ ਦੀ ਕੋਈ ਬਦਲਾਖੋਰੀ ਨਹੀਂ ਹੈ। ਪਰ ਇਹ ਕੈਪਟਨ ਸਾਹਿਬ ਬੜੇ ਵੱਡੇ ਭੁਲੇਖੇ ਦੇ ਵਿੱਚ ਹੈ ਕਿ ਅਸੀਂ ਬੈਨ ਕਰ ਦਿੱਤਾ ਜੀ, ਸੀਬੀਆਈ ਦੀ ਇਨਕੁਆਇਰੀ ਨਹੀਂ ਹੋਏਗੀ। ਕੋਈ ਵੀ ਅੱਜ ਵੀ ਕੋਈ ਵੀ ਵਿਅਕਤੀ ਜਨਹਿਤ ਯਾਚਿਕਾ ਦਾਇਰ ਕਰਕੇ ਹਾਈ ਕੋਰਟ ਦੇ ਵਿੱਚ ਜਾ ਸਕਦਾ। ਠੀਕ ਹੈ ਸਰ, ਸੀਬੀਆਈ ਇਨਕੁਆਇਰੀ ਦੀ ਮੰਗ ਕਰ। ਠੀਕ ਹੈ ਦਵਾਨਾ ਮਿਤਰੋੜਾ ਜੀ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਜਗਤਾਰ ਸਿੰਘ ਜਿਹੜਾ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੇ ਇਹੋ ਜਿਹੇ ਫੈਸਲੇ ਹੁੰਦੇ ਆ ਇਹਨਾਂ 'ਤੇ ਪਹਿਲੀ ਗੱਲ ਤਾਂ ਸਿਆਸਤ ਹੋਣੀ ਨਹੀਂ ਚਾਹੀਦੀ, ਜਿਹੜੀਆਂ ਕੇਂਦਰ ਦੀਆਂ ਜਾਂਚ ਏਜੰਸੀਆਂ। ਦੂਜਾ ਪੁਆਇੰਟ ਤੁਸੀਂ ਇਹ ਚੁੱਕਿਆ ਕਿ ਜੇ ਇੱਦਾਂ ਅਸੀਂ ਪਾਬੰਦੀ ਲਾਉਣ ਲੱਗ ਪਏ ਜਾਂ ਐਂਟਰੀ 'ਤੇ ਬੈਨ ਕਰਨ ਲੱਗ ਪਏ ਜਾਂ ਇਜਾਜ਼ਤ ਨਾਲ ਐਂਟਰੀ ਦੇਣ ਲੱਗ ਪਏ ਤਾਂ ਇਹ ਲੋਕਤੰਤਰ ਲਈ ਵੀ ਖਤਰਾ। ਕੈਪਟਨ ਅਮਰਿੰਦਰ ਸਿੰਘ ਦਾ ਇਹ ਫੈਸਲਾ ਲੋਕਤੰਤਰ ਲਈ ਖਤਰਾ ਹੈ ਜਾਂ ਜਿਸ ਤਰੀਕੇ ਨਾਲ ਸੈਂਟਰਲ ਏਜੰਸੀਆਂ ਨੂੰ ਵਰਤਿਆ ਜਾਂਦਾ ਉਹ ਲੋਕਤੰਤਰ ਲਈ ਖਤਰਾ ਹੈ? ਮੈਨੂੰ ਇਹ ਕਲੀਅਰ ਕਰ ਦਿਓ ਜਗਤਾਰ ਸਿੰਘ ਜਿਹੜਾ। ਦੇਖੋ ਦੋਨੇ ਹੀ ਚੀਜ਼ਾਂ ਜਿਹੜੀਆਂ ਗਲਤ ਹੋ ਰਹੀਆਂ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸੀਬੀਆਈ ਦਾ ਮਿਸਯੂਜ਼ ਹੁੰਦਾ ਆ, ਕਲੀਅਰ ਕੱਟ ਹੁੰਦਾ ਆ। ਮੈਂ ਇੱਕ ਉਦਾਹਰਨ ਦਊਂਗਾ ਸੰਖੇਪ ਇੱਕ ਲਾਈਨ ਦੇ ਵਿੱਚ, ਵੀ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦੇ ਆਫਿਸ ਵਿੱਚ ਵੀ ਛਾਪੇ ਤੇ ਘਰ 'ਚ ਵੀ ਛਾਪੇ ਤੇ ਲੱਭਾ ਕੁਛ ਨਹੀਂ, ਹੋਰ ਵੀ ਬਹੁਤ ਥਾਵਾਂ ਤੇ। ਇਸੇ ਤਰ੍ਹਾਂ ਹੀ ਮਿਸਯੂਜ਼ ਹੁੰਦਾ ਆ, ਬਟ ਇਹ ਤੇ ਪਾਬੰਦੀ ਲਾਉਣੀ ਜਿਹੜੀ ਆ ਇਹ ਗਲਤ ਗੱਲ ਆ। ਕੈਪਟਨ ਅਮਰਿੰਦਰ ਸਿੰਘ ਖੁਦ ਵੀ ਵਿਜੀਲੈਂਸ ਬਿਊਰੋ ਦਾ ਡਿਪਾਰਟਮੈਂਟ ਆ ਪੰਜਾਬ ਦਾ, ਖੁਦ ਮਿਸਯੂਜ਼ ਕਰਦੇ ਰਹੇ ਆ। 2002 ਤੋਂ ਜਦੋਂ ਇਹ 2007 ਤੱਕ ਮੁੱਖ ਮੰਤਰੀ ਸੀਗੇ ਤੇ ਜਦੋਂ ਇਹ ਮੁੱਖ ਮੰਤਰੀ ਬਣੇ ਆ ਉਦੋਂ ਕਾਫੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਚਲਾਈ ਸੀ ਇਹਨਾਂ ਨੇ, ਕਾਫੀ ਅਕਾਲੀ ਮੰਤਰੀ ਇਹਨਾਂ ਦੇ ਦਾਇਰੇ 'ਚ ਆ ਗਏ ਸੀਗੇ ਤੇ ਮੰਡੀ ਬੋਰਡ ਦੇ ਚੇਅਰਮੈਨ ਵੀ ਉਸ ਵੇਲੇ ਜਿਹੜੇ ਰਹੇ ਸੀ ਅਕਾਲੀਆਂ ਵੇਲੇ, ਉਹ ਵੀ ਇਹਨਾਂ ਦੇ ਦਾਇਰੇ 'ਚ ਆ ਗਏ ਸੀ। ਮੈਂ ਇਨਕੁਆਇਰੀ 'ਚ ਨਾਲ ਸੀਗਾ ਮੰਡੀ ਬੋਰਡ ਵੱਲੋਂ ਤੇ ਬਿਜ਼ਨਸ ਵਿਭਾਗ ਵੱਲੋਂ ਆਥੋਰਾਈਜ਼ SSP ਲੁਧਿਆਣਾ ਦੇ ਨਾਲ। ਰਾਤੋਂ ਰਾਤ ਹੀ ਉਹ ਰਿਪੋਰਟ ਦੱਬ ਲਈ, ਨਹੀਂ ਤੇ ਸਵੇਰੇ FIR ਹੋ ਕੇ ਅੰਦਰ ਜਾਣਾ ਸੀ ਉਹਨਾਂ ਨੇ ਨਾਲ, ਉਹਨਾਂ ਦੇ ਨਾਲ ਸਾਰੇ ਟੋਲੇ ਨੇ। ਬਾਅਦ ਵਿੱਚ ਰਿਪੋਰਟ ਪਤਾ ਹੀ ਨਹੀਂ ਕਿੱਥੇ ਗਈ। SSP ਦੀ ਕੀਤੀ ਹੋਈ ਇਨਕੁਆਇਰੀ ਨਾਲ ਮੈਂ ਡਿਪਟੀ ਜਨਰਲ ਮੈਨੇਜਰ ਸੀਗਾ, ਮੈਂ ਐਸੋਸੀਏਟ ਕੀਤਾ ਸੀ ਉਹਦੇ ਨਾਲ ਤੇ ਉਹ ਸਾਰਾ ਕੁਝ ਅਖਬਾਰਾਂ 'ਚ ਵੀ ਆਇਆ, ਦੱਬ ਲਿਆ। ਜਾਣ ਲੱਗੇ ਵਿਜੀਲੈਂਸ ਬਿਊਰੋ ਨੂੰ ਖੁੰਡਾ ਕਰਨ ਲਈ ਆਪਣੇ ਕਾਨੂੰਨ ਪਾਸ ਕਰ ਗਏ ਕੁਛ। ਸੋ ਇਹ ਜਿਹੜੀ ਆ ਇਹ ਦੋਨੇ ਧਿਰਾਂ ਦੀ ਜ਼ਿੰਮੇਵਾਰੀ ਹੈ, ਕੇਂਦਰ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ ਵੀ CBI ਨੂੰ ਆਪਣਾ ਆਪਣੇ ਇੰਸਟਰੂਮੈਂਟ ਦੇ ਤੌਰ ਤੇ ਸਿਆਸੀ ਲਾਭ ਲੈਣ ਲਈ ਨਹੀਂ ਵਰਤਣਾ ਚਾਹੀਦਾ। ਠੀਕ ਹੈ ਸੰਗੜਾ ਸਾਹਿਬ, ਆਮ ਆਦਮੀ ਪਾਰਟੀ ਦਿੱਲੀ ਵਿੱਚ ਇਹੋ ਜਿਹਾ ਫੈਸਲਾ ਲੈ ਸਕਦੀ ਹੈ ਜਾਂ ਨਹੀਂ ਪੋਸੀਬਲ ਹੈਗਾ? ਸੰਗੜਾ ਸਾਹਿਬ ਆਵਾਜ਼ ਆ ਰਹੀ ਮੇਰੀ ਸਰ? ਨਹੀਂ, ਸਾਡਾ ਕੋਈ ਇਰਾਦਾ ਨਹੀਂ ਹੈ, ਅਸੀਂ ਫਾਈਟ ਕਰਾਂਗੇ। ਪਹਿਲਾਂ ਵੀ ਫਾਈਟ ਕੀਤਾ ਸੀ, ਐਕਸਪੋਜ਼ ਕੀਤਾ ਆ ਭਾਰਤੀ ਜਨਤਾ ਪਾਰਟੀ ਨੇ। ਸਾਡੇ 15-15 MLA ਰਾਤੋ ਰਾਤ ਆਪਣਾ ਰਾਸ਼ਟਰਪਤੀ ਸਾਹਿਬ ਤੋਂ ਫਾਈਲ ਕਢਵਾ ਕੇ, ਜਿੱਦਾਂ ਆਪਣੇ ਦਫ਼ਤਰਾਂ 'ਚ ਕਰਪਸ਼ਨ ਦੀਆਂ ਫਾਈਲਾਂ ਨਿਕਲਦੀਆਂ ਹੁੰਦੀਆਂ, ਏਦਾਂ ਕੱਢ ਕੇ ਡਿਸਮਿਸ ਕਰਵਾਏ, ਅਸੀਂ ਵਾਪਸ ਆ ਗਏ ਦੁਬਾਰਾ। ਸੋ ਅਸੀਂ ਫਾਈਟ ਕਰਾਂਗੇ ਇਹਦੇ 'ਚ, ਸਾਡਾ ਹਾਲ ਦੀ ਘੜੀ ਕੋਈ ਏਦਾਂ ਦਾ ਇਰਾਦਾ ਨਹੀਂ ਹੈ। ਚਲੋ ਇੱਕ ਛੋਟਾ ਬ੍ਰੇਕ ਲਊਂਗਾ, ਮਾਲਵਿੰਦ ਸਿੰਘ ਮਾਲੀ ਕੋਲੇ ਵਾਪਸ ਜਾਊਂਗਾ ਬ੍ਰੇਕ ਤੋਂ ਬਾਅਦ। ਸਵਾਲ ਇਹ ਹੋਣਾ ਲਾਜ਼ਮੀ ਹੈ ਕਿ ਇਹ ਫੈਸਲਾ ਸਿਆਸੀ ਕਿੰਨਾ, ਨਿੱਜੀ ਕਿੰਨਾ ਤੇ ਪੰਜਾਬ ਦੇ ਹਿੱਤ ਲਈ ਕਿੰਨਾ ਹੈ। ਬ੍ਰੇਕ ਤੋਂ ਵਾਪਸ ਆ ਕੇ ਸਾਰਾ ਸਵਾਲ ਹੁਣ ਖਿੱਚਰੋ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕੇਂਦਰੀ ਜਾਂਚ ਏਜੰਸੀ CBI ਤੇ ਪੰਜਾਬ ਸਰਕਾਰ ਦੇ ਫੈਸਲੇ ਪਿੱਛੇ ਕਿਹੜਾ ਏਜੰਡਾ? ਮਾਲੀ ਸਾਹਿਬ, ਸਰ ਸਵਾਲ ਬੜਾ ਸਧਾਰਨ ਹੈ, ਇਹ ਫੈਸਲਾ ਨਿੱਜੀ ਹਿੱਤਾਂ ਲਈ ਹੈ, ਪੰਜਾਬ ਦੇ ਹਿੱਤਾਂ ਲਈ ਹੈ, ਸਿਆਸੀ ਹਿੱਤਾਂ ਲਈ ਹੈ? ਮਾਲੀ ਸਾਹਿਬ ਦੇਖੋ ਜੀ, ਜਿਹੜਾ ਕੋਈ ਵੀ ਫੈਸਲਾ ਹੁੰਦਾ ਉਹ ਸਿਆਸੀ ਫੈਸਲਾ ਹੁੰਦਾ, ਜਿਹੜੀ ਹਰ ਗੱਲ ਲਈ ਫੈਸਲਾ ਕੋਲ ਹੁੰਦੀ ਹੈ। ਸੋ ਇਸ ਕਰਕੇ ਸਿਆਸੀ ਫੈਸਲਾ ਤੇ ਇਹਦੇ ਵਿੱਚ ਜਿਹੜੀ ਬੁਨਿਆਦੀ ਗੱਲ ਇਹ ਆ, ਉਹ ਆ ਜਿਹੜਾ
ਸਾਡਾ ਭਾਰਤੀ ਸੰਵਿਧਾਨ ਆ ਉਹਦੇ ਵਿੱਚ ਵੀ ਇਹ ਲਿਖਿਆ ਹੋਇਆ ਉਹਦਾ ਆਧਾਰ ਇਹ ਬਣਿਆ ਹੋਇਆ ਕਿ ਇੰਡੀਆ ਇਜ਼ ਏ ਯੂਨੀਅਨ ਆਫ ਸਟੇਟਸ ਜਿਹੜੀ ਭਾਰਤ ਦੀ ਬਣਤਰ ਆ ਇਹੀ ਜਿਹੀ ਬਣਤਰ ਨਹੀਂ ਸੀ ਵੀ ਕੋਈ ਇੱਕ ਦੇਸ਼ ਸੀ ਤੇ ਉਹਨੇ ਅਗਾਂਹ ਅੱਡ ਅੱਡ ਸੂਬੇ ਬਣਾ ਤੇ ਸੀ ਸੰਤਾਲੀ ਵੇਲੇ ਜਦੋਂ ਰਿਆਸਤਾਂ ਹੁੰਦੀਆਂ ਸੀ ਉਦੋਂ ਉਹੀ ਰਾਜ ਹੁੰਦੇ ਸੀ ਉਹੀ ਦੇਸ਼ ਹੁੰਦੇ ਸੀ ਜਿਹਨੂੰ ਅੰਗਰੇਜ਼ਾਂ ਨੇ ਇੰਡੀਆ ਬਣਾਇਆ ਸੀ ਤੇ ਜਦੋਂ ਭਾਰਤ ਬਣਾਇਆ ਇਹ ਯੂਨੀਅਨ ਆਫ ਸਟੇਟਸ ਸੀ ਤੇ ਇਹਦਾ ਸੰਵਿਧਾਨ ਬੁਨਿਆਦੀ ਤੌਰ ਤੇ ਕਾਤਲ ਸੀ ਯੂਨਟਰੀ ਸੀ ਪਰ ਉਹਦੇ ਵਿੱਚ ਫੈਡਰਲ ਬਹੁਤ ਸੀ ਰਾਜਾਂ ਦੀ ਲਿਸਟ ਅੱਡ ਸੀ ਕੇਂਦਰ ਦੀ ਲਿਸਟ ਅੱਡ ਸੀ ਸਾਂਝੀ ਸੂਚੀ ਅੱਡ ਸੀ ਪਰ ਪਿਛਲੇ 70 ਸਾਲਾਂ ਚ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਇਹਨਾਂ ਨੇ ਸੰਵਿਧਾਨ ਦੇ ਜਿਹੜੇ ਫੈਡਰਲ ਹੱਕ ਸੀ ਉਹਨਾਂ ਨੂੰ ਲਗਾਤਾਰ ਮੇਸਿਆ ਲਗਾਤਾਰ ਰੋਲਿਆ ਤੇ ਜਿਹੜੇ ਰਾਜ ਨੇ ਉਹਨਾਂ ਨੂੰ ਮਿਊਨਸੀਪਲ ਕਮੇਟੀਆਂ ਬਣਾ ਕੇ ਰੱਖ ਦਿੱਤਾ ਜਦੋਂ ਅਮਨ ਕਾਨੂੰਨ ਦਾ ਮਸਲਾ ਸੂਬਿਆਂ ਦੇ ਅਧਿਕਾਰ ਦਾ ਮਸਲਾ ਇਹ ਭਾਰਤ ਦੇ ਸੰਵਿਧਾਨ ਦੇ ਫੈਡਰਲ ਢਾਂਚੇ ਦਾ ਮਸਲਾ ਇਹਦੇ ਵਿੱਚ ਇਹ ਹੱਕ ਆ ਰਾਜਾਂ ਨੂੰ ਜਿਵੇਂ ਤੁਸੀਂ ਵੀ ਦੱਸਿਆ ਕਿ 7 ਰਾਜਾਂ ਨੇ ਪਹਿਲਾਂ ਵੀ ਫੈਸਲਾ ਕੀਤਾ ਹੋਇਆ ਅਮਨ ਕਾਨੂੰਨ ਦਾ ਮਸਲਾ ਬੁਨਿਆਦੀ ਤੌਰ ਤੇ ਰਾਜਾਂ ਦੇ ਅਧਿਕਾਰ ਦੇ ਵਿੱਚ ਆ ਜਿਹਦੇ ਲਈ ਕੇਜਰੀਵਾਲ ਵੀ ਪਹਿਲਾਂ ਲੜਦਾ ਹੁੰਦਾ ਸੀ ਕਿ ਪੂਰੀ ਸਟੇਟ ਦਾ ਦਰਜਾ ਮਿਲਣਾ ਚਾਹੀਦਾ ਪੁਲਿਸ ਆ ਜਿਹੜੀ ਸਾਡੇ ਕੰਟਰੋਲ ਚ ਹੋਣੀ ਚਾਹੀਦੀ ਹੈ ਰਾਜਾਂ ਦੀ ਮਰਜ਼ੀ ਆ ਉਹਨਾਂ ਨੇ ਆਪਣੀ ਮਰਜ਼ੀ ਨਾਲ ਸਹਿਮਤੀ ਦਿੱਤੀ ਤੇ ਉਹ ਵਾਪਸ ਲੈ ਸਕਦੇ ਨੇ ਇਹ ਉਹਨਾਂ ਦਾ ਸੰਵਿਧਾਨਕ ਹੱਕ ਆ ਨਿੱਜੀ ਇਹਨੂੰ ਸਿਆਸੀ ਦਾ ਹੋਰ ਗੱਲ ਕਰਨੀ ਉਹ ਸੈਕਿੰਡ ਦਰਜੇ ਦੀ ਗੱਲ ਆ ਇਸ ਤੋਂ ਅਗਲੀਆਂ ਗੱਲ ਆ ਉਹ ਇਹ ਆ ਕਿ ਪੰਜਾਬ ਦੇ ਪ੍ਰਤੀ ਕੇਂਦਰ ਸਰਕਾਰ ਦਾ ਇੱਕ ਅਣਲਿਖਤ ਸਮਝੌਤਾ ਜਿਹੜਾ ਵੀ ਪੰਜਾਬ ਦਾ ਸਿਆਸੀ ਲੀਡਰ ਕੇਂਦਰ ਸਰਕਾਰ ਦੀਆਂ ਪੰਜਾਬ ਬਾਰੇ ਜੋ ਨੀਤੀਆਂ ਨੇ ਉਹਨਾਂ ਚ ਵਿਘਨ ਨਹੀਂ ਪਾਊਗਾ ਉਹਦੇ ਖਿਲਾਫ ਕੋਈ ਵੀ ਜਾਂਚ ਨਹੀਂ ਹੋਊਗੀ ਅਮਰਿੰਦਰ ਸਿੰਘ ਪਹਿਲੀ ਮੇਰੇ ਆਇਆ ਜਿਹਦਾ ਸੰਘੇੜਾ ਸਾਹਿਬ ਨੇ ਜ਼ਿਕਰ ਕੀਤਾ ਸਮਝੌਤਾ ਉਹਨਾਂ ਨੇ ਤੋੜਿਆ ਫਿਰ ਉਹਨਾਂ ਨੇ ਪਾਣੀਆਂ ਦੇ ਮਸਲੇ ਤੇ ਉਹ ਸਮਝੌਤਾ ਤੋੜਿਆ ਹੁਣ ਉਹਨਾਂ ਨੇ ਫੈਡਰਲ ਢਾਂਚੇ ਤੇ ਜਿਹੜਾ ਖੇਤੀ ਤੇ ਹਮਲਾ ਕੀਤਾ ਉਹਨੂੰ ਚੈਲੰਜ ਕੀਤਾ ਇਹ ਪੰਜਾਬ ਦੀ ਸਟੇਟ ਨੇ ਆਪਣੇ ਹੱਕਾਂ ਦੀ ਵਰਤੋਂ ਕੀਤੀ ਆ ਸੀਬੀਆਈ ਨੂੰ ਕੋਈ ਹੱਕ ਨਹੀਂ ਮਿੰਟ ਜਿਹੜੀ ਐਨਆਈਏ ਆ ਜਿਹਨੂੰ ਇਹ ਅੱਤਵਾਦ ਦਾ ਰੌਲਾ ਪਾ ਕੇ ਸਾਰੇ ਦੇਸ਼ ਨੂੰ ਇੱਕ ਕਾਨੂੰਨ ਚ ਜਕੜਦੇ ਨੇ ਇਹਨਾਂ ਨੇ ਸਾਰੇ ਭਾਰਤ ਨੂੰ ਇੱਕ ਥਾਣਾ ਬਣਾ ਲਿਆ ਦਿੱਲੀ ਉਹਦਾ ਹੈੱਡਕੁਆਟਰ ਆ ਤੇ ਜਿੱਥੇ ਮਰਜ਼ੀ ਛਾਪਾ ਮਾਰ ਸਕਦੇ ਆ ਜਿੱਥੇ ਮਰਜ਼ੀ ਇਹ ਫੜ ਸਕਦੇ ਆ ਇਹ ਕਰਦੇ ਕਿਵੇਂ ਨੇ ਫੜਦੇ ਕਿਵੇਂ ਨੇ ਇਹ ਇੱਕ ਦੂਜੇ ਦਾ ਆਪ ਬਥੇਰੇ ਦੱਸ ਦੇਣਗੇ ਇਹਦੇ ਬਾਰੇ ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਨਹੀਂ ਇਹ ਕੈਪਟਨ ਅਮਰਿੰਦਰ ਸਿੰਘ ਦੇ ਇਸ ਫੈਸਲੇ ਦਾ ਤੁਸੀਂ ਸਵਾਗਤ ਕਰਦੇ ਹੋ ਮਾਲੀ ਸਾਹਿਬ ਬਹੁਤ ਵਧੀਆ ਗੱਲ ਆ ਜੀ ਸਵਾਗਤ ਕੀਤਾ ਜਾਣਾ ਚਾਹੀਦਾ ਇਹਦਾ ਪੰਜਾਬ ਨੇ ਆਪਣੇ ਹੱਕ ਸੀ ਜਿਹੜੇ ਉਹ ਦਿੱਤੇ ਸੀ ਕਿ ਉਹਨੇ ਆਪਣੇ ਹੱਕ ਵਾਪਸ ਲੈ ਲਏ ਵਿੱਚ ਮਾੜੀ ਗੱਲ ਕੀ ਆ ਗਲਤ ਗੱਲ ਕੀ ਆ ਸੰਗੜਾ ਸਾਹਿਬ ਮਾੜੀ ਗੱਲ ਕੀ ਆ ਦੱਸੋ ਪੰਜਾਬ ਦੇ ਹੱਕ ਵਾਪਸ ਲਏ ਆ ਮਾੜੀ ਸਾਹਿਬ ਕਹਿ ਰਹੇ ਆ ਇਸ ਤੋਂ ਪਹਿਲਾਂ 7 ਸਟੇਟਾਂ ਹੋਰ ਕਰ ਚੁੱਕੀਆਂ ਕਿ ਜੋ ਇਸ ਵੇਲੇ ਮਾਫੀਆ ਰਾਜ ਦਾ ਜਾਂ ਭ੍ਰਿਸ਼ਟਾਚਾਰ ਦਾ ਲੈਵਲ ਚਲਾ ਗਿਆ ਨਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਉਹ ਡਰ ਸਤਾ ਰਿਹਾ ਆ ਸੋ ਇਸ ਕਰਕੇ ਇਹਦੀ ਜਿਹੜੀ ਟਾਈਮਿੰਗ ਹੈ ਜਾਂ ਜਿਹੜਾ ਮੌਕਾ ਚੁਣਿਆ ਗਿਆ ਹੈ ਉਹਦੇ ਵਿੱਚੋਂ ਹੀ ਗੱਲਾਂ ਨਿਕਲਦੀਆਂ ਹੈਗੀਆਂ ਬਾਕੀ ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਕਸੂਰ ਦੋਨਾਂ ਪਾਸਿਆਂ ਤੇ ਆ ਬਾਕੀ ਉਹ ਫੈਡਰਲਿਜ਼ਮ ਦੀ ਜਿਹੜੀ ਮਾਲੀ ਸਾਹਿਬ ਵਾਲੀ ਗੱਲ ਹੈ ਉਹ ਠੀਕ ਹੈ ਕਿ ਜਿਹੜੀਆਂ ਯੂਨੀਅਨ ਜਿਹੜੀ ਫੈਡਰਲ ਸਿਸਟਮ ਹੈ ਕਿ ਚਾਹੇ ਕੋਈ ਖੇਤੀਬਾੜੀ ਦਾ ਐਕਟ ਪਾਸ ਹੋ ਰਿਹਾ ਚਾਹੇ ਕੋਈ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਆ ਸਾਰੇ ਇੰਡੀਆ ਨੂੰ ਇੱਕ ਥਾਣਾ ਬਣਾਉਣ ਦੀ ਇੱਕ ਪੁਲਿਸ ਸਟੇਸ਼ਨ ਬਣਾਉਣ ਦੀ ਜਾਂ ਇੱਕ ਸਾਰੇ ਅਧਿਕਾਰ ਕੇਂਦਰਿਤ ਕਰਨ ਦੀ ਕਵਾਇਤ ਤਾਂ ਚੱਲ ਹੀ ਰਹੀ ਆ ਪਰ ਸਾਡਾ ਵਿਚਾਰ ਇਹ ਹੈ ਕਿ ਉਹਨੂੰ ਫਾਈਟ ਕਰਨਾ ਚਾਹੀਦਾ ਜਿੱਥੇ ਕੋਈ ਗਲਤ ਗੱਲ ਹੁੰਦੀ ਆ ਜਿੱਦਾਂ ਅਸੀਂ ਦਿੱਲੀ ਦੇ ਵਿੱਚ ਫਾਈਟ ਕੀਤਾ ਆ ਸੋ ਇਹਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਪਣੇ ਜਿਹੜਾ ਰਿਸ਼ਵਤਖੋਰੀ ਦਾ ਭ੍ਰਿਸ਼ਟਾਚਾਰ ਦਾ ਮਾਫੀਆ ਰਾਜ ਦਾ ਜਿਹੜਾ ਪੱਧਰ ਬਹੁਤ ਉੱਚਾ ਚਲਾ ਗਿਆ ਆ ਇਸ ਫੈਸਲੇ ਪਿੱਛੇ ਉਹ ਡਰ ਦੀ ਭਾਵਨਾ ਵੀ ਜਿਹੜੀ ਆ ਕੰਮ ਕਰ ਰਹੀ ਹੈ ਠੀਕ ਹੈ ਬਲੀਵਾਲ ਜੀ ਡਰਦੇ ਪਏ ਹੋ ਤੁਸੀਂ ਮੈਂ ਪਹਿਲਾ ਸਵਾਲ ਵੀ ਕੀਤਾ ਸੀਗਾ ਡਰ ਲੱਗਦਾ ਪਿਆ ਤੁਹਾਨੂੰ ਸੈਂਟਰ ਦੀਆਂ ਏਜੰਸੀਆਂ ਤੋਂ ਵੀ ਹੁਣ ਸਾਨੂੰ ਕਿਤੇ ਹੱਥ ਨਾ ਪੈ ਜਾਵੇ ਬਲੀਵਾਲ ਜੀ ਦੇਖੋ ਗੱਲ ਇਹ ਆ ਮਾਲੀ ਸਾਹਿਬ ਨੇ ਬੜਾ ਕਲੀਅਰ ਕੀਤਾ ਕਿ ਅਸੀਂ ਆਪਦੇ ਹੱਕ ਦਿੱਤੇ ਆਪਦੇ ਹੱਕ ਜਿਹੜੇ ਫੈਸਲੇ ਸੀ ਉਹਨਾਂ ਨੂੰ ਵਾਪਸ ਲਿਆ ਵਾ ਸੈਕਿੰਡਲੀ ਡਰ ਕੋਈ ਨੀ ਲੱਗਦਾ ਜਦੋਂ ਅਸੀਂ ਖੇਲ ਹੀ ਆਪਣੇ ਨਾਲ ਕੇਂਦਰ ਦੀ ਸਰਕਾਰ ਦੇ ਨਾਲ ਸਿੱਧਾ ਹੀ ਮੱਥਾ ਲਾ ਲਿਆ ਹੋਇਆ ਤਾਂ ਡਰਨਾ ਕਾਹਦਾ ਵਾ
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੇ ਆਪਦੇ ਜਿਹੜੇ ਉਹਨਾਂ ਦੇ ਹੱਥ ਵਰਤੋਂ ਅਸੀਂ ਆਪਦੇ ਹੱਥਾਂ ਬਣਾਏ ਹੋਏ ਸੀ ਉਹਨਾਂ ਨੂੰ ਵਾਪਸ ਕੀਤਾ ਵਾ ਉਹ ਕਿਤੇ ਸਾਡੇ ਖਿਲਾਫ ਹੀ ਨਾ ਵਰਤਣ ਸਾਡੇ ਹਥਿਆਰਾਂ ਨੂੰ। ਸੈਕੰਡਲੀ ਅਮਿਤ ਅਰੋੜਾ ਜੀ ਨੇ ਗੱਲ ਕੀਤੀ, ਕੈਪਟਨ ਅਮਰਿੰਦਰ ਸਿੰਘ ਬਹੁਤ ਇਮਾਨਦਾਰ ਹੈ, 4 ਸਾਲ ਹੋ ਗਏ ਕੁਝ ਸੀਗਾ ਤਾਂ ਦੱਸ ਦਿੰਦੇ, ਤੁਹਾਡੀ CBI ਖੁੱਲੀ ਹੋਈ ਸੀ ਹੁਣ ਤੱਕ, ਜਿੱਦਣ ਉਹਨੇ ਜੰਤਰ ਮੰਤਰ ਤੇ ਜਾ ਕੇ ਉਹਨਾਂ ਨੇ ਧਰਨਾ ਦਿੱਤਾ ਪੂਰੀ ਪੰਜਾਬ ਸਰਕਾਰ ਨੇ, ਉਦਣ ED ਦੇ ਨੋਟਿਸ ਆਣੇ ਸ਼ੁਰੂ ਹੋ ਗਏ। ਕਿਉਂ? ਉਹਨਾਂ ਦਾ ਪੋਤਾ, ਪੋਤੇ ਦੀ ਉਮਰ ਕਿੰਨੀ? 18 ਸਾਲ ਤੋਂ ਥੱਲੇ। ਕੀ ਉਹਨੇ ਉਹਨੇ ਕੀਤਾ ਹੋਊਗਾ? ਉਹਨੂੰ ED ਕਿਉਂ ਬੁਲਾ ਰਹੀ ਆ? ਉਹਨਾਂ ਦੀਆਂ ਪੋਤੀਆਂ ਜਿਹਨਾਂ ਦੇ ਵਿਆਹ ਰੱਖੇ ਆ, ਇੱਕ ਦਾ ਮੰਗਣੀ ਆ ਤੇ ਦੂਜੀ ਲਾਅ ਕਰਦੀ ਆ, ਉਹਨੇ ਕੀ ਕੀਤਾ ਹੋਊਗਾ? ਇਹ ਸਿਰਫ ਬਦਲਾਖੋਰੀ ਦੀਆਂ ਭਾਵਨਾ ਨੇ। ਤੀਜੀ ਗੱਲ ਦੱਸਾਂ, ਜੇ CBI ਤੇ ED ਦੀ ਜਾਂਚ ਕਰਾਉਣੀ ਆ ਦੀਵਾਨ ਜੀ, ਤਾਂ ਜਿਹੜੇ ਮੋਦੀ ਸਾਹਿਬ ਅਡਾਨੀ ਨੂੰ ਨਾਲ ਲੈ ਕੇ ਆਸਟ੍ਰੇਲੀਆ ਨਾਲ ਡੀਲ ਕਰਾ ਕੇ ਆਏ ਸੀ ਨਾ ਵਿਚੋਲੀਆ ਬਣ ਕੇ, ਉਹਦੀ ਕਰਵਾਓ, 70,000 ਕਰੋੜ ਦਾ ਧੰਦਾ ਦੇਖਿਆ ਸੀ। ਉਦੋਂ ਬਾਅਦ ਜਿਹੜਾ ਅੰਬਾਨੀਆਂ ਨੂੰ ਰਫੇਲ ਜਹਾਜ਼ ਲੈ ਕੇ ਦਿੱਤਾ, ਉਹਦੀ ਜਾਂਚ ਕਰਾਓ, ਉਹਨਾਂ ਜਾਂਚਾਂ ਦੇ ਵਿੱਚ ਤੁਸੀਂ ਜਾਂਦੇ ਦੀ। ਤੀਸਰੀ ਗੱਲ, ਉਦੋਂ ਬਾਅਦ ਮੈਂ ਇੱਕ ਗੱਲ ਕਰਾਂ, CBI ਨਾਲ ਜਹਿਰੀਲੀ ਸਾਹਿਬ ਦਾ ਇਹਨਾਂ ਨੇ ਮਸਲਾ ਦਿੱਤਾ। KP ਜੀ ਹੁਣੇ ਹੁਣੇ ਹੋਏ ਹੋਏ ਆ, 60 ਬੰਦੇ ਮਰੇ ਨੇ ਉੱਥੇ ਹਰਿਆਣਾ ਦੇ ਵਿੱਚ, ਤੇ ਉਹਨੂੰ ਪਹਿਲਾਂ ਵਾਲੇ ਇੰਸੀਡੈਂਟ ਦੀ CBI ਜਾਂਚ ਮੰਗੀ ਜਾ ਰਹੀ ਆ, ਉਹ ਤਾਂ ਦਿੱਤੀ ਨੀ, ਨਾਲੇ ਇਹਨਾਂ ਦੀ ਏਜੰਸੀ ਆ, ਕਿਉਂ ਨੀ ਦਿੰਦੇ? ਜੇ ਸਾਡੇ ਇੱਥੇ ਤੁਸੀਂ CBI ਜਾਂਚਾਂ ਮੰਗੀ ਜਾਓਗੇ, ਆਪਦੇ ਜਿੱਥੇ ਸੂਬੇ ਆ ਉੱਥੇ ਦੀਆਂ ਵੀ ਜਾਂਚਾਂ ਕਰਾਓ। ਥਰਡਲੀ, ਉਹਨਾਂ ਨੇ ਗੱਲ ਕੀਤੀ ਬਰੀਫ ਵਾਲੀ, ਮੈਂ ਇਹਨਾਂ ਨੂੰ ਗੱਲ ਦੱਸਣੀ ਚਾਹੁੰਦਾ, ਥਾਵਰ ਚੰਦ ਗਹਿਲੋਤ ਦੀ ਕਮੇਟੀ ਹੈ ਜਿਹੜੇ ਮੰਤਰੀ ਨੇ ਕੇਂਦਰ ਦੇ, ਉਹਨਾਂ ਨੂੰ ਇਸ ਦੇ ਵਿੱਚ ਕੋਈ ਉਹਨਾਂ ਤਾਈ ਨਹੀਂ ਲੱਭੀ, ਸਾਰੇ IAS ਅਫਸਰ ਲਾ ਕੇ ਦੇਖ ਲੇ, ਇਹਦਾ ਸਿਰਫ ਮੀਡੀਆ ਦੇ ਵਿੱਚ ਆਉਣ ਦੀ ਗੱਲ ਹੈ, ਸਰਕਾਰ ਨੂੰ ਬਦਨਾਮ ਕਰਨ ਦੀ ਗੱਲ ਹੈ। ਚੌਥੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਗੱਲ ਕਰਦਾ, ਇਹਨਾਂ ਨੇ ਆਪ ਕਰ ਲਈ ਸੀ ਕਿ ਕੇਜਰੀਵਾਲ ਦੀ ਸਰਕਾਰ ਤੇ ਛਾਪੇਮਾਰੀ ਕਰਦੇ ਰਹੇ ਨੇ, ਇਹ ਵਧੇਰੇ ਹੱਕਾਂ ਦੀ ਗੱਲ ਕਰਦੇ ਨੇ, ਇੱਥੇ ਵੀ ਉਹ ਚੀਜ਼ਾਂ ਨਾ ਹੋਣ। ਇਸ ਨੂੰ ਰੋਕਣ ਦੇ ਲਈ ਪੰਜਾਬ ਦੀ ਸਰਕਾਰ ਨੇ ਇਹ ਕਦਮ ਚੱਕਿਆ, ਜਿਹਦਾ ਅਸੀਂ ਰੱਜ ਕੇ ਸਵਾਗਤ ਕਰਦੇ ਹਾਂ। ਕੱਲ ਨੂੰ ਕੀ ਪਤਾ ਜੀ ਸਾਡੇ ਕੰਨੀ ਭੇਜਣ, ਕਿਸੇ ਕੰਨੀ ਭੇਜ ਰਹੇ, ਇਹਨਾਂ ਦਾ ਕੀ ਇਤਬਾਰ ਹੈ? ਕੋਈ ਇਤਬਾਰ ਨਹੀਂ। ਠੀਕ ਠੀਕ ਸਰ, ਪੰਜਾਬ ਨੂੰ ਇਸ ਫੈਸਲੇ ਦਾ ਕੋਈ ਫਾਇਦਾ ਹੋਊਗਾ, ਪੰਜਾਬ ਦੇ ਲੋਕਾਂ ਨੂੰ ਜਾਂ ਸਿਰਫ ਸਿਆਸੀ ਲੋਕਾਂ ਨੂੰ ਫਾਇਦਾ ਹੋਊਗਾ ਇਸਦਾ? ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਇਹ ਫਾਇਦਾ ਹੈ ਕਿ ਜਦੋਂ ਆਪਣੇ ਘਰੇ ਕੋਈ ਆ ਜੇ ਡਾਕਾ ਮਾਰਨ, ਉਹ ਕਿਸੇ ਦਾ ਘਰ ਵੀ ਹੋ ਸਕਦਾ, ਉਹ ਮੇਰਾ ਵੀ ਘਰ ਹੋ ਸਕਦਾ ਹੈ, ਉਹ ਸੰਘੇੜਾ ਸਾਹਿਬ ਦਾ ਵੀ ਹੋ ਸਕਦਾ, ਉਹ ਮਾਲੀ ਦਾ ਵੀ, ਮਾਲੀ ਜੀ ਦਾ ਵੀ ਹੋ ਸਕਦਾ, KP ਦਾ ਵੀ ਹੋ ਸਕਦਾ। ਸਰ, ਸਿਆਸੀ ਲੋਕਾਂ ਤੋਂ ਇਲਾਵਾ ਸਰ ਪੰਜਾਬ ਦੇ ਕਿਸੇ ਹੋਰ ਬਸ਼ਿੰਦੇ ਨੂੰ ਕੋਈ ਫਾਇਦਾ ਹੈ ਸਰ ਇਸ ਫੈਸਲੇ ਦਾ? ਬਲੀਵਾਲ ਜੀ ਜੀ, ਸਿਆਸੀ ਲੋਕਾਂ ਤੋਂ ਇਲਾਵਾ ਪੰਜਾਬ ਦੇ ਕਿਸੇ ਬਸ਼ਿੰਦੇ ਨੂੰ ਇਸ ਫੈਸਲੇ ਦਾ ਫਾਇਦਾ ਹੈਗਾ? ਬਿਲਕੁਲ ਫਾਇਦਾ ਜੀ। ਦੇਖੋ, ਕਿਸੇ ਏਜੰਸੀ ਦਾ ਮਿਸਯੂਜ਼ ਕਿਸੇ ਲਈ ਵੀ ਕੀਤਾ ਜਾ ਸਕਦਾ, ਉਹ ਨਾਰਮਲ ਆਦਮੀ ਵੀ ਹੋ ਸਕਦਾ, CBI ਹੈ ਨਾ, ਉਹ ਕੋਈ ਬੰਦਾ ਦੇਖ ਕੇ ਥੋੜਾ ਜਿਹਾ, ਕੋਈ ਪੰਜਾਬੀ ਹੋ ਸਕਦਾ, ਕੋਈ ਵੀ ਜਾਂਚ ਖੋਲ ਸਕਦਾ। ਹਾਂਜੀ ਹਾਂਜੀ, ਦੀਵਾਨ ਅਮਿਤ ਅਰੋੜਾ ਜੀ, ਦੀਵਾਨ ਅਮਿਤ ਅਰੋੜਾ ਜੀ, ਤੁਹਾਡੀ ਜਿਹੜੀ ਏਜੰਸੀ ਹੈ CBI, ਉਹਦੇ ਕੋਲ ਜੇ ਸਬੂਤ ਪੁਖਤਾ ਹੋਣਗੇ ਸਰ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਕਿਵੇਂ ਰੋਕ ਲੈਣਗੇ? ਤੁਹਾਡੇ ਕੋਲ ਹੋਰ ਰਾਹ ਬੜੇ ਹੈਗੇ ਆ, ਕੋਰਟਾਂ ਦੇ ਜ਼ਰੀਏ ਤੁਸੀਂ ਜਾ ਕੇ ਪਰਮਿਸ਼ਨ ਲੈ ਕੇ ਸਰ ਤੁਸੀਂ ਐਂਟਰੀ ਕਰ ਸਕਦੇ ਹੋ। ਵੈਸੇ ਤਾਂ ਤੁਸੀਂ ਵੈਸਟ ਬੰਗਾਲ ਵਿੱਚ ਸਿੱਧੀ ਐਂਟਰੀ ਕਰ ਲਈ ਸੀ ਸਰ, ਉੱਥੇ ਵੀ ਬੈਨ ਹੈ, ਉੱਥੇ ਵੀ ਪਾਬੰਦੀ ਲੱਗੀ ਹੋਈ, ਉੱਥੇ ਵੀ ਬਿਨਾਂ ਜਾਂਚ ਤੋਂ ਨਹੀਂ ਜਾ ਸਕਦੇ ਗੇ, ਉੱਥੇ ਵੀ ਤੁਹਾਡਾ ਰਫੜ ਬੜਾ ਪਿਆ। ਦੀਵਾਨ ਅਮਿਤ ਅਰੋੜਾ ਜੀ, KP ਸਿੰਘ ਜੀ, ਇਹਨਾਂ ਨੂੰ ਪੁੱਛੋ ਕਿ ਜੇ ਰਣਿੰਦਰ ਸਿੰਘ ਜੀ ਬੜੇ ਇਮਾਨਦਾਰ ਹੈ, ਕੈਪਟਨ ਸਾਹਿਬ ਬੜੇ ਇਮਾਨਦਾਰ ਹੈ, ਇਹ ਪੇਸ਼ ਕਿਉਂ ਨਹੀਂ ਹੁੰਦੇ ED ਦਫ਼ਤਰ? ਪਿਛਲੀਆਂ 2 ਤਰੀਕਾਂ ਤੇ ਤਾਂ ਉਹ ਗਏ ਨਹੀਂ, ਐਤਕੀ ਵੀ ਨਹੀਂ ਗਏ। ਦੇਖੋ ਇਹ ਦੀਵਾਨ ਅਮਿਤ ਅਰੋੜਾ ਜੀ, ਦੀਵਾਨ ਅਮਿਤ ਅਰੋੜਾ ਜੀ, ਦੀਵਾਨ ਅਮਿਤ ਅਰੋੜਾ ਜੀ, ਸਰ ਸਵਾਲ ਵੀ ਨਾਲ ਲੈ ਲਓ, ਸਰ ਸਵਾਲ ਵੀ ਨਾਲ ਲੈ ਲਓ ਸਰ, ਜੇ ਉਹ ਇਮਾਨਦਾਰ ਨਹੀਂ ਹੈਗੇ ਸਰ, ਜੇ ਤੁਸੀਂ ਇਮਾਨਦਾਰ ਆ ਸਰ, ਹੁਣ ਕਿਸਾਨ ਅੰਦੋਲਨ ਦੇ ਵਿਚਾਲੇ ਤੁਸੀਂ ਉਹਨਾਂ ਨੂੰ ED ਦੇ ਸਮਣ ਕਿਉਂ ਕਰਦੇ ਪਿਓ? ਪਹਿਲਾਂ ਕਿਉਂ ਨਹੀਂ ਕੀਤੇ ਤੁਸੀਂ? ਸਤੋਂ ਨਾ ਉਹਨਾਂ ਨੂੰ। ਦੇਖੋ, ਐਸਾ ਹੈ, ਇੱਕ ਮਿੰਟ, KP ਸਿੰਘ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਕਿਹਾ ਜੀ ਸਾਡੇ ਵੀ ਇਹਨਾਂ ਨੇ CBI ਦੇ ਕੇਜਰੀਵਾਲ ਤੇ ਮਾਰੇ। ਦੇਖੋ, ਜੇ ਉੱਥੇ ਕੁਝ ਨਹੀਂ ਲੱਭਿਆ ਤੇ ਇੱਥੇ ਤਾਂ ਲੱਭਿਆ ਹੋਇਆ, ਇੱਥੇ ਤਾਂ ਇਹਨਾਂ ਕੋਲ ਕਾਗਜ਼ ਹੈ ਕਿ ਕਿਹੜੀ ਕੈਪਟਨ ਸਾਹਿਬ ਦੀ ਜਿਹੜੀ ਦੌਲਤ ਹੈ, ਕਿਹੜੀ ਪ੍ਰਾਪਰਟੀ ਇੰਗਲੈਂਡ ਦੇ ਵਿੱਚ ਹੈ, ਰਾਬਰਟ ਵਾਡਰਾ ਦੀ ਕਿਹੜੀ ਪ੍ਰਾਪਰਟੀ ਜਿਹੜੀ ਆ ਉਹ ਇੰਗਲੈਂਡ ਦੇ ਵਿੱਚ ਹੈ, ਸਾਰਾ ਕੁਝ ED ਦੇ ਕੋਲ ਹੈ। ਇਹ ਜਵਾਬ ਦੇਣ ਹੀ ਨਹੀਂ ਆਉਂਦੇ, ਇਹ ਕਾਗਜ਼ ਹੀ ਨਹੀਂ ਪ੍ਰੋਡਿਊਸ ਕਰਦੇ। ਤੋ ਗੱਲ ਜਿਹੜੀ ਇਹ ਆ, ਮੈਨੂੰ ਮੈਨੂੰ ਇੱਕ ਮਲੀਆਵਾਲ ਸਾਹਿਬ ਦੀ ਗੱਲ ਦੱਸਣ ਕਿ GST ਘੁਟਾਲਾ ਜਲੰਧਰ ਦੇ ਵਿੱਚ, PK ਵਿਰਦੀ ਇਹਨਾਂ ਦਾ ਅਧਿਕਾਰੀ ਹੈ, ਉਹਨੂੰ ਅੱਜ ਤੀਕਰ ਸਰਕਾਰ ਨੇ ਕਿਉਂ ਨਹੀਂ ਫੜਿਆ? ਫਿਰ ਇਹ ਕਹਿੰਦੇ CBI ਕਿਉਂ ਦਖਲ ਦਿੰਦੀ ਆ, ਫਿਰ ਇਹ ਕਹਿੰਦੇ ED ਕਿਉਂ ਦਖਲ ਦਿੰਦੀ ਆ। ਇਹਨਾਂ ਨੂੰ ਪੁੱਛੋ, GST ਘੁਟਾਲੇ ਦਾ ਮੁੱਖ ਆਰੋਪੀ PK ਵਰਦੀ, ਉਹਦੇ ਖਿਲਾਫ ਸਾਰੇ ਸਬੂਤ ਹੈ। ਐਡਾ ਵੱਡਾ ਘੁਟਾਲਾ ਉਹਨੇ ਕੀਤਾ, GST ਚੋਰੀ ਦਾ ਘੁਟਾਲਾ, ਵਪਾਰੀਆਂ ਦੇ ਨਾਲ ਮਿਲ ਕੇ ਔਰ ਇੰਡਸਟਰੀ ਦੇ ਨਾਲ ਮਿਲ ਕੇ ਐਡਾ ਵੱਡਾ ਘੁਟਾਲਾ। ਇਹਨਾਂ ਨੂੰ ਪੁੱਛੋ, ਉਹਨਾਂ ਅਫਸਰਾਂ ਦੇ ਨਸ ਕਿਉਂ ਨਹੀਂ ਪਾਈ? ਉਹ ਅਫਸਰ ਅੱਜ ਅੰਡਰਗਰਾਉਂਡ ਹੋਏ ਆ, ਉਹ ਅਫਸਰ ਅੱਜ ਖੁੱਲੇ ਘੁੰਮਣ ਡਏ ਆ। ਮਾਈਨਿੰਗ ਮਾਫੀਆ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੂੰ ਕੈਪਟਨ ਸਾਹਿਬ ਨੇ ਕਲੀਨ ਚਿੱਟ ਦੇ ਦਿੱਤੀ, ਔਰ ਜਿਸ ਵੇਲੇ ਰੋਪੜ ਦੇ ਵਿੱਚ ਮਾਈਨਿੰਗ ਮਾਫੀਆ ਦਾ ਹਾਈਕੋਰਟ ਨੇ ਇਹ ਆਦੇਸ਼ ਦਿੱਤਾ ਕਿ CBI ਇਨਕੁਆਇਰੀ ਹੋਏਗੀ, ਫੜੇਗਾ, ਉੱਥੇ ਰੈਵਨਿਊ ਚੋਰੀ ਦੇ ਕੇਸ ਫੜੇਗਾ,
ਜਿਹੜੀ ਆ ਖੱਡਾਂ ਦੀ ਨਿਲਾਮੀ ਸੀ ਉਹਦੇ ਤਹਿਤ ਇਹਨਾਂ ਉੱਥੇ ਉਹਨਾਂ ਨੇ ਵੜਿਆ ਕੇ ਸਰਕਾਰੀ ਫੀਸ ਹੀ ਨਹੀਂ ਜਮ੍ਹਾਂ ਹੋ ਰਹੀ। ਚਲੋ ਮੈਂ ਆ ਰਿਹਾ ਸਰ, ਵਾਪਸ ਆਊਂਗਾ ਦੁਆਨੰਦ ਅਰੋੜਾ ਜੀ, ਵਾਪਸ ਆਊਂਗਾ। ਇੱਕ ਛੋਟਾ ਇਨਕੁਆਇਰੀ ਨਹੀਂ, ਠੀਕ ਹੈ, ਮੈਂ ਕਰੂੰਗਾ ਸਵਾਲ ਸਰ, ਸਵਾਲ ਕਰੂੰਗਾ ਤੁਹਾਡੇ ਵਾਲੇ, ਸਵਾਲ ਕਰੂੰਗਾ। ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਉਂਦਾ। ਸਵਾਲ ਅਸੀਂ ਪੁੱਛ ਰਹੇ, ਕੇਂਦਰੀ ਜਾਂਚ ਏਜੰਸੀ ਸੀ ਬੀ ਆਈ ਅਤੇ ਪੰਜਾਬ ਸਰਕਾਰ ਦੇ ਫੈਸਲੇ ਪਿੱਛੇ ਕਿਹੜਾ ਝੰਡਾ? ਮਾਲੀ ਸਾਹਿਬ, ਮੈਂ ਤੁਹਾਡੀ ਗੱਲ ਇਹ ਮੰਨ ਕੇ ਅੱਗੇ ਤੁਰਦਾ ਪਿਆ ਕਿ ਤੁਸੀਂ ਕਿਹਾ ਕਿ ਪੰਜਾਬ ਦਾ ਜਿਹੜਾ ਸੰਘੀ ਢਾਂਚਾ ਦੀ ਰੱਖਿਆ ਦੇ ਲਈ ਇਹ ਕਦਮ ਚੁੱਕਿਆ ਗਿਆ ਹੈਗਾ, ਪੰਜਾਬ ਦੇ ਹਿੱਤਾਂ ਦੇ ਲਈ ਕਦਮ ਚੁੱਕਿਆ ਗਿਆ ਹੈਗਾ। ਮਾਲੀ ਸਾਹਿਬ, ਮੇਰਾ ਸਵਾਲ ਇਹ ਹੈਗਾ ਕਿ ਜੇ ਬਾਕੀ ਆ ਸਾਰੇ ਜਿਹੜੇ ਘੁਟਾਲਿਆਂ ਦਾ ਜ਼ਿਕਰ ਕਰ ਰਹੇ ਆ, ਦੀਵਾਨ ਅਮਿਤ ਅਰੋੜਾ ਵੀ ਜ਼ਿਕਰ ਕਰ ਰਹੇ ਆ, ਮਿਸਟਰ ਸੰਘੇੜਾ ਵੀ ਜ਼ਿਕਰ ਕਰਦੇ ਪਏ ਆ, ਮਾਲੀ ਸਾਹਿਬ ਫਿਰ ਅਸੀਂ ਇੱਥੇ ਸਟੇਟ ਦੀ ਪੁਲਿਸ ਦੇ ਕੋਲ ਜੇ ਇੰਨੀ ਪਾਵਰ ਹੈਗੀ ਆ ਅਤੇ ਮੋੜ ਮੰਡੀ ਵਾਲਾ ਮੈਂ ਸਰ ਉਹ ਜ਼ਰੂਰ ਵਿੱਚ ਲੈ ਕੇ ਆਉਣਾ ਚਾਹੂੰਗਾ, ਜਿਹੜਾ ਉਹ ਬਲਾਸਟ ਹੋਇਆ ਸੀਗਾ ਮੋੜ ਮੰਡੀ ਧਮਾਕਾ, ਸਰ ਉਹ ਪੰਜਾਬ ਪੁਲਿਸ ਨੇ ਕਿੱਥੋਂ ਤੱਕ ਪਹੁੰਚਾਇਆ ਸਰ? ਉਸ ਦੇ ਨਾਲ ਬਹੁਤ ਕੁਝ ਜੁੜਿਆ ਹੋਇਆ ਮਾਲੀ ਸਾਹਿਬ। ਦੇਖੋ ਜੀ, ਸਵਾਲ ਇਹ ਆ, ਇੱਕ ਆ ਪੰਜਾਬ ਦੇ ਹੱਕਾਂ ਦੀ ਗੱਲ, ਜਿਹੜਾ ਤੁਸੀਂ ਇਹ ਸਵਾਲ ਕਰਦੇ ਹੋ ਜੇ ਪੰਜਾਬ ਦੇ ਹੱਕ ਸੁਰੱਖਿਅਤ ਰਹਿਣਗੇ ਲੋਕਾਂ ਨੂੰ ਕੀ ਫਾਇਦਾ ਹੋਊ? ਲੋਕਾਂ ਨੂੰ ਕੀ ਫਾਇਦਾ ਜੀ? ਇੱਕ ਪੰਜਾਬ ਆ, ਇੱਕ ਵੱਖਰੀ ਉਹਦੀ ਹੋਂਦ ਆ, ਇੱਕ ਹਸਤੀ ਆ, ਉਹਦੇ ਕੋਲੇ ਅਧਿਕਾਰ ਨੇ, ਉਹਨਾਂ ਦੇ ਉੱਤੇ ਸਾਡੇ ਲੋਕਾਂ ਦਾ ਦਬਾਅ, ਉਹਨਾਂ ਦੀ ਉਹਨਾਂ ਨੂੰ ਜਵਾਬਦੇਹੀ ਆ। ਇਸ ਕਰਕੇ ਪੰਜਾਬ ਦੇ ਫੈਡਰਲ ਹੱਕ ਸੁਰੱਖਿਅਤ ਰੱਖਣੇ ਉਹ ਪੰਜਾਬੀਆਂ ਦੇ ਹਿੱਤਾਂ ਦੀ ਉਹ ਲੜਾਈ ਆ। ਇਹ ਗੱਲ ਠੀਕ ਆ, ਇਹ ਜਿਹੜਾ ਘੁਟਾਲਾ ਸਿਸਟਮ ਆ, ਕਰਪਸ਼ਨ ਸਿਸਟਮ ਆ, ਇਸ ਹਮਾਮ ਚ ਸਾਰੇ ਨੰਗੇ ਨੇ। ਮੈਨੂੰ ਇਹ ਕਹਿਣ ਚ ਕੋਈ ਝਿਜਕ ਨਹੀਂ, ਜਿਹੜੇ ਘੁਟਾਲਿਆਂ ਦਾ ਜ਼ਿਕਰ ਕਰਕੇ ਮੋਦੀ ਸਰਕਾਰ ਕਾਂਗਰਸ ਦੇ ਸੱਤਾ ਚ ਆਈ ਸੀ, ਜਿਹੜੇ ਘੁਟਾਲੇ ਦੇ ਸਿਰੇ ਲਾਇਆ ਜੀ ਜਾਂਚ, ਉਹਦੀ ਕਿੱਥੇ ਗਈ? ਕਾਲਾ ਧਨ ਬਾਹਰੋਂ ਹੋਣਾ ਸੀ ਜੀ, ਉਹ ਕਿੱਥੇ ਗਿਆ? ਆਮ ਆਦਮੀ ਪਾਰਟੀ ਆ ਜਿਹਨੇ ਸਭ ਤੋਂ ਵੱਡਾ ਨਾਰਾ ਲਾਇਆ ਸੀ ਫੰਡਾਂ ਚ ਪਾਰਦਰਸ਼ੀ, ਵੀ ਚੋਣ ਫੰਡ ਆ ਜਿਹੜਾ ਉਹ ਸਭ ਤੋਂ ਵੱਡੇ ਘੁਟਾਲੇ ਦਾ ਸਾਧਨ ਆ। ਪਾਰਟੀਆਂ ਜਿਹੜੇ ਕਾਰਪੋਰੇਟ ਨੇ ਚੋਣ ਫੰਡ ਦਿੰਦੇ ਨੇ ਤੇ ਮੁੜ ਕੇ ਆਪਦੇ ਪੱਖ ਦੇ ਕਾਨੂੰਨ ਬਣਾਉਂਦੇ ਨੇ। ਇਹ ਕਿਹੜਾ ਚੋਣ ਫੰਡ ਦੇ ਮਾਮਲੇ ਤੇ ਉਸੇ ਆਪਦੇ ਵਾਅਦੇ ਤੇ ਪੂਰਾ ਉਤਰ ਸਕੇ ਨੇ? ਸੋ ਜਿਹੜੀ ਇਹ ਗੱਲ ਤੁਸੀਂ ਕਰਦੇ ਹੋ, ਕਰਪਸ਼ਨ ਸਾਰੇ ਪਾਸੇ ਆ, ਜਿਹਦਾ ਜਿੱਥੇ ਜਿੰਨਾ ਹੱਥ ਪੈਂਦਾ ਉਹਨੇ ਕਸਰ ਨਹੀਂ ਛੱਡੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਉਹਦੇ ਖਾਤਰ ਤੁਸੀਂ ਪੰਜਾਬ ਕਾਨੂੰਨਾਂ ਚ ਸੁਧਾਰ ਕਰੇ। ਪੰਜਾਬ ਦੇ ਵਿੱਚ ਜਿੰਨੇ ਬਾਦਲਾਂ ਖਿਲਾਫ ਕਰਪਸ਼ਨ ਆ, ਜਿਹੜਾ ਮਹਿਕਮਾ FIR ਦਰਜ ਕਰਦਾ, ਚਲਾਨ ਪੇਸ਼ ਕਰਦਾ, ਉਹੀ ਮੁੜ ਕੇ ਇਹ ਕਹਿੰਦਾ ਕਰੋੜਾਂ ਰੁਪਏ ਖਰਚ ਕੇ ਵੀ ਜਾਂਚ ਦੇ ਵਿੱਚ ਕੁਛ ਨੀ ਇੱਥੋਂ ਲੱਭਿਆ ਜੀ। ਇਹ ਦੋਹੇ ਇੱਕ ਦੂਜੇ ਦੀ ਕਰਪਸ਼ਨ ਨੂੰ ਪ੍ਰੋਟੈਕਟ ਕਰਦੇ ਆ, ਕਿਉਂਕਿ ਪੰਜਾਬ ਦੇ ਵਿੱਚ ਸਿਆਸਤਦਾਨ, ਅਫਸਰਸ਼ਾਹੀ ਤੇ ਮਾਇਆਧਾਰੀਆਂ ਦਾ ਇੱਕ ਅਜਿਹਾ ਨਪਾਕ ਗੱਠਜੋੜ ਇਕੱਠਾ ਹੋ ਗਿਆ ਕਿ ਇਹ ਹੁਣ ਕਿਸੇ ਨੂੰ ਦਬਾਲ ਨਹੀਂ ਇਸ ਪੱਖੋਂ। ਮਾਲੀ ਸਾਹਿਬ, ਤੁਸੀਂ ਕਰਪਸ਼ਨ ਦਾ ਜ਼ਿਕਰ ਕਰ ਰਹੇ ਹੋ, ਮੈਂ ਕਨੈਕਸ਼ਨ ਦਾ ਵੀ ਜ਼ਿਕਰ ਕਰ ਰਿਹਾ ਸੀਗਾ। ਪੰਜਾਬ ਪੁਲਿਸ ਜਾਂ ਵਿਜੀਲੈਂਸ ਇੱਥੋਂ ਦਾ ਜੇ ਇੰਨਾ ਹੀ ਮਜ਼ਬੂਤ ਹੁੰਦਾ ਤੇ ਸਰ, ਜਿਹੜੇ ਆ ਮੋੜ ਮੰਡੀ ਵਾਲਾ ਮੈਂ ਜਿਹਦਾ ਜ਼ਿਕਰ ਕਰ ਰਿਹਾ ਵਾਰ ਵਾਰ, ਉਹਦਾ ਹੁਣ ਤੀਕਰ ਕੀ ਬਣਿਆ ਸਰ? ਕਿਉਂਕਿ ਇਹ ਜਿਹੜਾ ਜੁਰਮ ਆ ਉਹਨੂੰ ਸਿਆਸੀ ਹਿੱਤਾਂ ਲਈ ਵਰਤਦੇ ਆ। ਜਾਂਚ ਨੂੰ ਜਦੋਂ ਸਾਰੀ ਸਿਆਸਤ ਤੁਹਾਡੀ ਵੋਟਾਂ ਦੀ ਗਿਣਤੀ ਤੇ ਆ ਗਈ, ਉਹਦੇ ਵਿੱਚੋਂ ਸਾਰੀਆਂ ਗੱਲਾਂ ਨਿਕਲ ਗਈਆਂ ਸਰ। ਫਿਰ ਹੁਣ ਤੁਸੀਂ ਕਿਵੇਂ? ਮਾਲੀ ਸਾਹਿਬ ਜਿਹੜੇ ਕੇਸ ਨੂੰ ਬੰਦ ਕਰ ਦੋ, ਤੁਸੀਂ ਇਹ ਦੱਸੋ ਕਿਹੜੇ ਕੇਂਦਰੀ ਲੀਡਰਾਂ ਨੂੰ ਕਿਸੇ ਕਰਪਸ਼ਨ ਚ ਹੁਣ ਤੱਕ ਸਜ਼ਾ ਹੋਈ ਆ? ਲਾਲੂ ਯਾਦਵ ਆ, ਉਹ ਅੰਦਰ ਬੈਠਾ ਜੇਲ੍ਹ ਚ, ਚਾਰੇ ਦਾ ਮਸਲਾ ਨੀ, ਉਹਨੇ ਅਡਵਾਨੀ ਦਾ ਰੱਥ ਰੋਕਿਆ ਸੀ, ਉਹ ਸਬਕ ਸਿਖਾਇਆ ਜਾ ਰਿਹਾ ਉਹਨੂੰ। ਤੁਸੀਂ ਅੱਜ ਜਿੰਨੇ ਭਾਜਪਾ ਵਿਰੋਧੀ ਨੇ ਪੰਜਾਬ ਦੇ ਹਿੱਤਾਂ ਲਈ ਚੁੱਕਿਆ ਗਿਆ ਕਦਮ, ਇਹ ਸਿਆਸੀ ਹਿੱਤਾਂ ਲਈ ਨਹੀਂ ਹੈ? ਨਹੀਂ ਨਹੀਂ, ਮੈਂ ਕਹਿੰਦਾ ਪੰਜਾਬ ਦੇ ਸਿਆਸੀ ਹਿੱਤਾਂ ਲਈ ਆ, ਮੈਂ ਤਾਂ ਕਹਿੰਦਾ ਸਿਆਸੀ ਹਿੱਤਾਂ ਲਈ ਆ। ਠੀਕ ਵਿਅਕਤੀਗਤ ਮਸਲਾ ਹੁੰਦਾ ਕੀ ਆ ਜੀ? ਇਹ ਹੁਣ ਤੱਕ ਜਿਹੜਾ ਫੈਡਰਲ ਢਾਂਚਾ ਤਬਾਹ ਕੀਤਾ, ਇਹ ਕਾਂਗਰਸ ਨੇ ਕੀਤਾ ਵੱਡੀ ਪੱਧਰ ਤੇ, ਜਿਹੜਾ ਮੋਦੀ ਨੇ ਸਪੀਡ ਵਧਾਤੀ, ਇਹ ਪ੍ਰਵਾਹ ਨਹੀਂ ਕੋਈ ਕਰਦਾ। ਉਹ ਬੋਚ ਬਾਚ ਕੇ ਕੰਮ ਕਰਦੇ ਸੀ, ਇਹ ਮਾਰਨ ਖੁੰਦਾ ਰਾਸ਼ਟਰਵਾਦ ਆ, ਇਹ ਧੱਕੇ ਨਾਲ ਡਾਂਗ ਦੇ ਜ਼ੋਰ ਦੇ ਨਾਲ ਕੋਆਪਰੇਟਿਵ ਫੈਡਰਲਿਜ਼ਮ ਕੀ ਆ ਜੀ? ਫੈਡਰਲਿਜ਼ਮ ਹੁੰਦਾ ਤੇਰੇ ਹੱਕ ਤੇਰੇ ਨੇ, ਮੇਰੇ ਹੱਕ ਮੇਰੇ ਨੇ। ਤੁਸੀਂ ਰਾਜਾਂ ਦੇ ਹੱਕਾਂ ਤੇ ਛਾਪਾ ਮਾਰੀ ਜਾਂਦੇ ਹੋ, GST ਨਾਲ ਸਾਰਾ ਆਪਦੇ ਅਧਿਕਾਰ ਚ ਕਰ ਲਿਆ, ਸਿੱਖਿਆ ਸਾਰਾ ਤੁਸੀਂ ਆਪਦੇ ਅਧਿਕਾਰ ਚ ਕਰ ਲਿਆ, ਪਾਣੀਆਂ ਦਾ ਹੱਕ ਆਪਦੇ ਅਧਿਕਾਰ ਚ ਕਰ ਲਿਆ, ਇੱਕ ਦੇਸ਼ ਇੱਕ ਬੋਲੀ ਦੀ ਗੱਲ ਲੈ ਕੇ ਆ ਰਹੇ ਹੋ, ਇੱਕ ਦੇਸ਼ ਸਾਡਾ ਸਿਵਲ ਕੋਡ ਲੈ ਕੇ ਆ ਰਹੇ ਹੋ, ਇੱਕ ਦੇਸ਼ ਭਾਸ਼ਾ ਦੀ ਗੱਲ ਤੁਸੀਂ ਕਰ ਰਹੇ ਹੋ। ਠੀਕ ਹੈ, ਜੰਮੂ ਕਸ਼ਮੀਰ ਨੂੰ ਤੁਸੀਂ ਨੇਸ ਤੋਂ ਨਬੂਦ ਕਰਤਾ, ਆਹ ਜਿਹੜੇ ਬੋਲਦੇ ਨੇ ਆਮ ਆਦਮੀ ਪਾਰਟੀ ਵਾਲੇ, ਇਹ ਜੰਮੂ ਕਸ਼ਮੀਰ ਨੂੰ ਤੋੜਨ ਦੇ ਹੱਕ ਚ ਵੋਟਾਂ ਪਾ ਕੇ ਆਏ ਨੇ ਉੱਤੇ, ਇਹ ਫੈਡਰਲ ਢਾਂਚੇ ਦੀ ਗੱਲ ਜਿੱਥੇ ਇਹਨਾਂ ਨੂੰ ਸਹੂਲਤਾਂ ਅਸੂਲੀ ਤੌਰ ਤੇ ਪਹੁੰਚ ਗਈ ਹੈ ਫੈਡਰਲ ਢਾਂਚੇ ਬਾਰੇ, ਤੁਸੀਂ ਇਹ ਗੱਲ ਕਰੋ? ਇਹ ਜਿਹੜਾ ਕੰਮ ਆ, ਇਹ ਤੇ ਰਾਜ ਸਰਕਾਰਾਂ ਨੇ ਵੀ ਯੋਗਦਾਨ ਪਾਇਆ, ਇਹਨਾਂ ਨੇ ਵੀ ਸਹਿਮਤੀਆਂ ਦਿੱਤੀਆਂ ਹੋਈਆਂ ਨੇ,
ਇਹ ਵੀ ਦੋਸ਼ੀ ਨੇ ਨਾ ਤੇ ਮੈਂ ਇਹਨਾਂ ਨੂੰ ਬਰੀ ਨਹੀਂ ਕਰਦਾ ਠੀਕ ਹੈ ਮਾਲੀ ਸਾਹਿਬ ਪਰ ਬੰਦਾ ਟਾਂਕਾ ਜਿਹੜਾ ਜ਼ਿੰਮੇਵਾਰ ਆ ਉਹ ਕੇਂਦਰ ਸਰਕਾਰ ਹੈ ਇਹਦੇ ਲਈ ਮਾਲੀ ਸਾਹਿਬ ਮੈਂ ਹੁਣ ਇਸ ਤੁਹਾਡੇ ਆਰਗੂਮੈਂਟ ਨਾਲ ਸਹਿਮਤ ਹਾਂ ਜਤਾਰ ਸਿੰਘ ਸੰਘੇੜਾ ਜਿੱਥੇ ਸੂਟ ਕਰਦਾ ਉੱਥੇ ਫੈਡਰਲ ਟਾਂਚਾ ਤੁਸੀਂ ਚੱਕ ਕੇ ਅੱਗੇ ਰੱਖ ਦਿੰਦੇ ਹੋ ਬਾਕੀ ਜਗ੍ਹਾ ਤੇ ਸਰ ਤੁਸੀਂ ਹੱਕ ਵਿੱਚ ਭੁਗਤਦੇ ਹੋ ਜਤਾਰ ਸੰਘੇੜਾ ਦਾ ਸਟੈਂਡ ਕਲੀਅਰ ਕਰੋ ਦੇਖੋ ਜੀ ਇਹ ਮੁੱਦੇ ਤੋਂ ਹਟ ਕੇ ਮਾਲੀ ਜੀ ਨੇ ਇੰਨੇ ਦੋਸ਼ ਲਾ ਦਿੱਤੇ ਆ ਵੀ ਜ਼ਿਆਦਾ ਹੁਣ ਮੈਨੂੰ ਹੀ ਬੋਲਣ ਦਿਓ ਪਹਿਲੀ ਗੱਲ ਤਾਂ ਫੰਡਾਂ ਦੀ ਇਹਨਾਂ ਨੇ ਗੱਲ ਕੀਤੀ ਆ ਉਹ ਦੋਸ਼ ਇਲੈਕਸ਼ਨ ਵੇਲੇ ਸੀਗਾ ਸਾਰੀਆਂ ਇਨਕੁਆਇਰੀਆਂ ਇਹਨਾਂ ਨੇ ਕਰ ਲਈਆਂ ਕੇਂਦਰ ਸਰਕਾਰ ਨੇ ਵੀ ਆਪਣੇ ਪੂਰੇ ਕਾਗਜ਼ ਕਰ ਲਏ ਆ ਉਸ ਦੋਸ਼ ਨੂੰ ਜੰਗਾਲ ਲੱਗ ਚੁੱਕਾ ਆ ਉਹ ਸਾਬਤ ਨਹੀਂ ਹੋਇਆ ਇਹਨਾਂ ਕੋਲੋਂ ਅਸੀਂ ਲਿਸਟ ਹਟਾਈ ਸੀ ਕਿਉਂਕਿ ਜਿਹੜਾ ਵੀ ਥੋੜੇ ਜਿਹੇ 25-30 ਹਜ਼ਾਰ ਰੁਪਈਏ ਦੇ ਦਿੰਦਾ ਸੀ ਉਹਨੂੰ ਤੰਗ ਕਰਨ ਲੱਗ ਜਾਂਦੇ ਸੀਗੇ ਆਫਕੋਰਸ ਅਸੀਂ ਲਿਸਟ ਜਿਹੜੀ ਆ ਰੈਗੂਲਰ ਨਹੀਂ ਪਾਈ ਪਰ ਸਾਡੇ ਕੋਲ ਸਾਰਾ ਹਿਸਾਬ ਕਿਤਾਬ ਹੈਗਾ ਮਾਲੀ ਜੀ ਹੁਣ ਵੀ ਜਦੋਂ ਮਰਜ਼ੀ ਹਿਸਾਬ ਕਿਤਾਬ ਲੈ ਲੈਣ ਉਹ ਗੱਲਾਂ ਪੁਰਾਣੀਆਂ ਹੋ ਗਈਆਂ ਤੁਸੀਂ ਉਹਨਾਂ ਤੇ ਗੱਲ ਨਾ ਕਰੋ ਨਹੀਂ ਤੇ ਸਾਡੇ ਦੇ ਬੰਦੇ ਅੰਦਰ ਹੋਣੇ ਸੀ ਜੇ ਉਹ ਚ ਕੋਈ ਕਪੜੇਬਾਜ਼ੀ ਹੁੰਦੀ ਤਾਂ ਨੰਬਰ 2 ਤੇ ਮਾਲੀ ਜੀ ਜਿਹੜੀ ਕਹਿ ਰਹੇ ਆ ਨਾ ਕਿ ਫੈਡਰਲਿਜ਼ਮ ਸਟਰੋਂਗ ਹੋਊਗਾ ਨਹੀਂ ਕੈਪਟਨ ਅਮਰਿੰਦਰ ਸਿੰਘ ਦਾ ਮੌਜੂਦਾ ਫੈਸਲਾ ਜਿਹੜਾ ਆ ਉਹ ਭਾਵੇਂ ਉਸੇ ਲਾਈਨ ਚ ਹੀ ਆ ਜਿਸ ਹਿਸਾਬ ਨਾਲ ਮਾਲੀ ਜੀ ਕਹਿ ਰਹੇ ਆ ਪਰ ਜੋ ਹੁਣ ਇਹ ਫੈਸਲਾ ਕੀਤਾ ਗਿਆ ਜਿਹੜੇ ਸਮੇਂ ਤੇ ਕੀਤਾ ਗਿਆ ਆ ਇਹ ਸਿਆਸੀ ਫੈਸਲਾ ਆਪਣੇ ਰਿਸ਼ਤੇ ਜਿਹੜੇ ਵੱਡੇ ਘਪਲੇ ਹੋਏ ਆ ਜਾਂ ਵੱਡੇ ਰਿਸ਼ਵਤ ਖੋਰ ਸੀਨੀਅਰ ਮੰਤਰੀ ਜਾਂ ਸੀਨੀਅਰ ਅਫਸਰ ਨੇ ਉਹਨਾਂ ਨੂੰ ਬਚਾਉਣ ਲਈ ਫੀਅਰ ਵਿੱਚ ਕੀਤਾ ਗਿਆ ਫੈਸਲਾ ਆ ਇਹਦੇ ਨਾਲ ਕੋਈ ਫੈਡਰਲਿਜ਼ਮ ਸਟਰੋਂਗ ਨਹੀਂ ਹੋਣਾ ਇਹ ਬਾਕੀ ਇਹਨਾਂ ਦੀਆਂ ਫੈਡਰਲਿਜ਼ਮ ਵਾਲੀਆਂ ਜਿਹੜੀਆਂ ਇਹ ਡੀਸੈਂਟਰਲਾਈਜ਼ ਕੀਤਾ ਜਾ ਰਿਹਾ ਜਾਂ ਸੈਂਟਰਲਾਈਜ਼ ਕੀਤਾ ਜਾ ਰਿਹਾ ਉਹਨਾਂ ਦੋਸ਼ਾਂ ਨਾਲ ਮੈਂ ਮਾਲੀ ਜੀ ਦੇ ਨਾਲ ਸਾਰੇ ਗੱਲਾਂ ਨਾਲ ਸਹਿਮਤ ਹਾਂ ਪਰ ਇਹ ਫੈਸਲਾ ਰਿਸ਼ਵਤਖੋਰੀ ਨੂੰ ਬਚਾਉਣ ਲਈ ਕੀਤਾ ਗਿਆ ਬਾਕੀ ਰਹੀ ਈਡੀ ਦੀ ਗੱਲ ਜੋ ਰਾਣਿੰਦਰ ਸਿੰਘ ਉਹਨਾਂ ਦੇ ਕੇਸ ਹੈ ਉਹਦੇ ਵਿੱਚ ਜੇ ਕੋਈ ਵਾਧੂ ਕਿਸੇ ਬੰਦੇ ਤੇ ਕੀਤਾ ਉਹਨਾਂ ਨਾਲ ਮੈਂ ਸਹਿਮਤ ਨਹੀਂ ਹੈ ਬਾਕੀ ਟਾਈਮ ਨਾਲ ਮੈਂ ਸਹਿਮਤ ਨਹੀਂ ਹੈ ਜਿਹੜਾ ਟਾਈਮ ਚੁਣਿਆ ਪਰ ਇਹ ਕੇਸ ਜਿਹੜੇ ਆ ਈਡੀ ਦੇ ਮੈਂ ਭਾਜਪਾ ਦੇ ਨੁਮਾਇੰਦੇ ਅਰੋੜਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਕੇਸ ਫ੍ਰੀਜ਼ਰ ਚ ਕਿਉਂ ਰੱਖ ਲੈਂਦੇ ਹੋ ਜਦੋਂ ਦਿਲ ਕਰਦਾ ਇੱਕ ਪੀਸ ਕੱਢਿਆ ਮਾਈਕ੍ਰੋਵੇਵ ਚ ਗਰਮ ਕਰ ਲਿਆ ਤੇ ਉਹਨੂੰ ਆਪਣਾ ਖਾਣ ਲੱਗ ਜਾਂਦੇ ਹੋ ਇਹਨਾਂ ਕੇਸਾਂ ਨੂੰ ਨਿਬੇੜਨਾ ਚਾਹੀਦਾ ਮਿਤੀਬੰਦ ਕਰਕੇ ਠੀਕ ਹੈ ਸੰਗੜਾ ਦੋਸ਼ ਨੇ ਇਹ ਸਾਰੇ ਇਹਨਾਂ ਨੂੰ ਤੁਸੀਂ ਵੀ ਤਾਂ ਸਿਆਸੀ ਰਾਹ ਲਈ ਯੂਜ਼ ਕਰ ਰਹੇ ਹੋ ਠੀਕ ਹੈ ਸੰਗੜਾ ਸਾਹਿਬ ਅਨਫੋਰਚੂਨੇਟਲੀ ਗੱਲ ਦੋਨਾਂ ਪਾਸੇ ਹੀ ਆ ਠੀਕ ਹੈ ਠੀਕ ਹੈ ਸੰਗੜਾ ਸਾਹਿਬ ਮੈਂ ਆਉਂਦਾ ਹਾਂ ਵਾਪਸ ਆਉਂਗਾ ਸਾਡੇ ਤੇ ਨਾ ਕਰਪਸ਼ਨ ਦਾ ਦੋਸ਼ ਹੈ ਨਾ ਸੀ ਕਰਪਸ਼ਨ ਕਰਦੇ ਆ ਜੇ ਕੋਈ ਸਾਨੂੰ ਪਤਾ ਲੱਗ ਜਾਵੇ ਅਸੀਂ ਆਪ ਹੀ ਉਸ ਬੰਦੇ ਦਾ ਕੰਮ ਕਰ ਦਿੰਨੇ ਆ ਸੁੱਚਾ ਸਿੰਘ ਛੋਟੇਪੁਰ ਨੇ ਕਰਪਸ਼ਨ ਕੀਤੀ ਸੀ ਦੇਖੋ ਉਹ ਬਹੁਤ ਵੱਡਾ ਮਸਲਾ ਆ ਕੇਪੀ ਸਿੰਘ ਜੀ ਉਹ ਬਹੁਤ ਵੱਡਾ ਮਸਲਾ ਹੈ ਉਹ ਤੇ ਕਿਸੇ ਦਿਨ ਅਲੱਗ ਰੱਖ ਲਿਆ ਨਹੀਂ ਤੁਸੀਂ ਕਿਹਾ ਨਾ ਸਰ ਅਸੀਂ ਆਪ ਫੈਸਲੇ ਕਰ ਲੈਣੇ ਆ ਸਰ ਮੈਂ ਤਾਂ ਸਵਾਲ ਕੀਤਾ ਸੀਗਾ ਉਹ ਸੀਨੀਅਰ ਨਹੀਂ ਦੇਖੋ ਉੱਥੇ ਅਸੀਂ ਕਮੇਟੀ ਬਣਾਈ ਛੋਟੇਪੁਰ ਜੀ ਨੇ ਆਪ ਹੀ ਪਾਰਟੀ ਛੱਡ ਦਿੱਤੀ ਸੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਕਰਪਸ਼ਨ ਕੀਤੀ ਸੀ ਉਸ ਗੱਲ ਦਾ ਵੈਸੇ ਡਿਬੇਟ ਦਾ ਸਵਾਲ ਨਹੀਂ ਹੈਗਾ ਸੰਗੜਾ ਸਾਹਿਬ ਸੰਗੜਾ ਸਾਹਿਬ ਮਸਲਾ ਸੀਗਾ ਸੰਗੜਾ ਸਾਹਿਬ ਵਿੱਚ ਸੀਗਾ ਉਹ ਤੋਂ ਅੱਗੇ ਗੱਲ ਨਹੀਂ ਤੁਸੀਂ ਫਿਰ ਸੰਗੜਾ ਸਾਹਿਬ ਡਿਬੇਟ ਦਾ ਸਵਾਲ ਨਹੀਂ ਹੈਗਾ ਇਹ ਪਰ ਤੁਸੀਂ ਕਹਿਣਾ ਸੀ ਆਪ ਫੈਸਲੇ ਕਰ ਲੈਣੇ ਮੈਂ ਤਾਂ ਪੁੱਛਿਆ ਸੀਗਾ ਸੁੱਚਾ ਸਿੰਘ ਛੋਟੇਪੁਰ ਕਰਪਟ ਸੀਗੇ ਪਾਰਟੀ ਨੇ ਨੋਟਿਸ ਦਿੱਤਾ ਸੀ ਤੇ ਇੱਕ ਕੇਂਦਰੀ ਅਬਜ਼ਰਵਰ ਦੀ ਡਿਊਟੀ ਲਾਈ ਸੀ ਇਨਕੁਆਇਰੀ ਕਰ ਲਈ ਚਲੋ ਤੇ ਛੋਟੇਪੁਰ ਜੀ ਨੇ ਕਹਿਤਾ ਸੀ ਮੈਂ 2 ਲੱਖ ਲਿਆ ਉਹ ਜਿਹੜਾ ਤੁਸੀਂ ਕਹਿੰਦੇ ਆ ਪਰ ਮੈਂ ਫੰਡ ਲਿਆ ਮੈਂ ਪਾਰਟੀ ਨੂੰ ਫੰਡ ਮੈਂ ਪਾਰਟੀ ਨੂੰ ਇਕੱਠੇ ਕਰਕੇ ਦਿੱਤੇ ਆ ਠੀਕ ਹੈ ਸਰ ਠੀਕ ਹੈ ਸਰ ਠੀਕ ਹੈ ਸਰ ਪਾਰਟੀ ਨੇ ਛੱਡ ਦਿੱਤੀ ਫਿਰ ਉਹ ਤੋਂ ਅੱਗੇ ਕੋਈ ਗੱਲ ਚੱਲਣ ਦੀ ਗੱਲ ਨਹੀਂ ਸੀਗੀ ਠੀਕ ਠੀਕ ਨਹੀਂ ਉਹਨਾਂ ਨੇ ਇਨਕੁਆਇਰੀ ਜੁਆਇਨ ਕੀਤੀ ਨਾਲੇ ਉਹ ਗੱਲ ਪੁਰਾਣੀ ਹੋ ਗਈ ਆ ਚਲੋ ਵੈਸੇ ਇਹਦਾ ਸਪਸ਼ਟ ਜਵਾਬ ਵੀ ਹੈ ਨਹੀਂ ਤੁਹਾਡਾ ਠੀਕ ਉਹਨਾਂ ਨੂੰ ਵਾਪਸ ਠੀਕ ਠੀਕ ਹੈ ਦਿਵਾਨੇ ਮੇ ਤੁਰੋੜਾ ਦਿਵਾਨੇ ਮੇ ਨਹੀਂ ਉਹ ਠੀਕ ਹੈ ਸਰ ਸੰਗੜਾ ਸਾਹਿਬ ਦੋਸ਼ ਜਿਹੜੇ ਆ ਕਿਸੇ ਵਿਰੁੱਧ ਕੋਈ ਕੰਪਲੇਂਟ ਆਉਂਦੀ ਪਾਰਟੀ ਨੇ ਕਾਰਵਾਈ ਠੀਕ ਹੈ ਸੰਗੜਾ ਸਾਹਿਬ ਬਹੁਤ ਬੋਲਿਆ ਹੁਣ ਆਪਾਂ ਬਹੁਤ ਬੋਲਿਆ ਦਿਵਾਨੇ ਮੇ ਤੁਰੋੜਾ ਜੀ ਜਿਹੜੇ ਗੈਰ ਭਾਜਪਾ ਲੋਕ ਹੈਗੇ ਆ ਜਾਂ ਗੈਰ ਭਾਜਪਾ ਸੂਬੇ ਆ ਤੁਹਾਡੇ ਸਰ ਨਿਸ਼ਾਨੇ ਤੇ ਉਹੀ ਰਹਿੰਦੇ ਆ ਦਿਵਾਨੇ ਮੇ ਤੁਰੋੜਾ ਜੀ ਦੇਖੋ ਐਸਾ ਹੈ ਕਿ ਪਹਿਲੇ ਤਾਂ ਮੈਂ ਮਾਲੀ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਇਹਨਾਂ ਨੂੰ ਇੱਕ ਨਿਸ਼ਪਕਸ਼ ਬੁਲਾਰਾ ਦੱਸਿਆ ਅੱਜ ਦੀ ਬਹਿਸ ਤੋਂ ਪਹਿਲੇ ਪਰ ਸਿਰਫ ਇੱਕੋ ਟਰੈਕ ਤੇ ਤੁਰੇ ਹੋਏ ਆ ਇਹ ਕਾਂਗਰਸ ਦੇ ਬੰਦੇ ਆ ਜੀ ਦਿਵਾਨੇ ਮੇ ਤੁਰੋੜਾ ਜੀ ਇਹ ਕਾਂਗਰਸ ਦੇ ਬੰਦੇ ਆ ਨਹੀਂ ਮੈਂ ਨਹੀਂ ਕਹਾਂਗਾ ਇਹ ਆਮ ਆਦਮੀ ਪਾਰਟੀ ਦੇ ਬੰਦੇ ਸਰ ਦੱਸ ਦਿਓ ਨਾ ਆਪਾਂ ਕਲੀਅਰ ਕਰੀਏ ਸਰ ਫਿਰ ਆਪਾਂ ਡਿਬੇਟ ਅੱਗੇ ਤੁਰਾਂਗੇ ਇਹ ਕਾਂਗਰਸ ਦੇ ਬੰਦੇ ਆ ਮੈਂ ਨਹੀਂ ਮੈਂ ਮੂੰਹੋਂ ਕੋਈ ਗੱਲ ਨਹੀਂ ਕਰਾਂਗਾ ਨਹੀਂ ਸਰ ਬੋਲੋ ਨਾ ਦਿਵਾਨੇ ਮੇ ਤੁਰੋੜਾ ਕਿਉਂ ਨਹੀਂ ਬੋਲਦੇ ਪਏ ਤੁਸੀਂ ਬੋਲੋ ਕੇਪੀ ਸਿੰਘ ਜੀ ਇਹਨਾਂ ਨੇ ਕਿਹਾ ਜੀ ਲੱਲੂ ਯਾਦਵ ਅੰਦਰ ਹੈ ਉਹਨੂੰ ਸਜ਼ਾ ਇਸ ਕਰਕੇ ਮਿਲੀ ਕਿ ਉਹਨਾਂ ਨੇ ਅਡਵਾਨੀ ਦਾ ਰੱਥ ਰੋਕਿਆ ਮਾਲੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਲੱਲੂ ਯਾਦਵ ਉਦੋਂ ਅੰਦਰ ਹੈ ਜਦੋਂ ਕਾਂਗਰਸੀ ਸਰਕਾਰ ਸੀ ਮਨਮੋਹਨ ਸਿੰਘ ਦੀ ਸਰਕਾਰ ਸੀ ਇਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਮਾਲੀ ਸਾਹਿਬ ਨੂੰ ਸਰ ਇਹਨਾਂ ਨੇ ਉਸ ਸੰਦਰਭ ਵਿੱਚ ਨਹੀਂ ਆਖਿਆ ਦਿਵਾਨੇ ਮੇ ਤੁਰੋੜਾ ਜੀ ਇਹਨਾਂ ਨੇ ਉਸ ਸੰਦਰਭ ਵਿੱਚ ਆਖਿਆ ਕਿ ਕੇਂਦਰੀ ਲੀਡਰ ਜਿਹੜੇ ਉਹ ਕਿੰਨੇ ਅੰਦਰ ਜਾਂਦੇ ਆ ਕਿੰਨਿਆਂ ਨੂੰ ਸਜ਼ਾ ਹੁੰਦੀ ਹੈ ਸਰ ਇਹ ਸਵਾਲ ਕੀਤਾ ਸੀ ਆਪਾਂ ਸਵਾਲ ਨੂੰ ਗੋਲਮੋਲ ਨਾ ਕਰੀਏ ਸਰ ਦਿਵਾਨੇ ਮੇ ਤੁਰੋੜਾ ਜੀ ਮੈਨੂੰ ਕਲੀ ਕਲੀ ਗੱਲ ਯਾਦ ਰਹਿੰਦੀ ਹੈ ਸਰ ਰੱਥ ਰੋਕਿਆ ਇਸ ਕਰਕੇ ਲਾਲੂ ਯਾਦਵ ਅੰਦਰ ਉਹਨਾਂ ਨੇ ਸੰਦਰਭ ਜੋੜਿਆ ਸੀ ਸਰ ਉਹਨਾਂ ਨੇ ਸੰਦਰਭ ਜੋੜਿਆ
ਦੇ ਘੁਟਾਲਾ ਹੋਇਆ ਔਰ ਵਜ਼ੀਫਾ ਘੁਟਾਲਾ ਹੋਇਆ। ਸਾਧੂ ਸਿੰਘ ਧਰਮਸੋਤ ਆਪਣਾ ਹੀ ਅਧਿਕਾਰੀ ਜਿਹੜਾ ਹੈ ਉਹ ਆਰੋਪ ਲਗਾ ਰਿਹਾ, ਉਹਦੇ ਬਾਰੇ ਤਾਂ ਮਾਲੀ ਸਾਹਿਬ ਨੇ ਕੁਛ ਕਿਹਾ ਨਹੀਂ, ਉਹ ਫੈਡਰਲਿਜ਼ਮ ਦੀ ਗੱਲ ਕਰੀ ਜਾਂਦੇ ਆ। ਮੈਨੂੰ ਇਹ ਦੱਸੋ ਕਿ ਸਰਕਾਰ ਦਾ ਅਧਿਕਾਰੀ ਕਹਿ ਰਿਹਾ ਕਿ ਵੀ ਆਹ ਮੰਤਰੀ ਜਿਹੜਾ ਵਾ ਉਹ ਇੰਨੇ ਪੈਸੇ ਖਾ ਗਿਆ, ਤੇ ਫਿਰ ਉੱਥੇ ਕੀ ਹੈ? ਜਿਹੜੇ ਤੁਸੀਂ ਅਰੋੜਾ ਜੀ ਜਿਹੜੇ ਤੁਸੀਂ ਅਧਿਕਾਰੀ ਦੀ ਗੱਲ ਕਰਦੇ ਪਏ ਹੋ, ਮੈਂ ਉਸੇ ਸਵਾਲ ਦੇ ਨਾਲ ਅੱਗੇ ਤੁਰਦਾ ਸਰ। ਤੁਹਾਡੇ ਵੀ ਲੀਡਰ ਉੱਥੇ ਗਏ ਸੀ ਸੈਂਟਰ ਕੋਲੇ, ਤੁਸੀਂ ਵੀ ਉੱਥੇ ਇੱਕ ਕਮੇਟੀ ਬਣਵਾ ਲਈ ਸੀ ਸਰ, ਉਹਨਾਂ ਨੇ ਕੀ ਕਰ ਲਿਆ? ਆਵਾਜ਼ ਕੱਟ ਰਹੀ ਦਵਾਨ ਮਿਤਰੋੜਾ ਜੀ, ਆਵਾਜ਼ ਆ ਰਹੀ ਹੈ ਸਰ ਮੇਰੀ? ਨਹੀਂ ਕੱਟ ਰਹੀ ਆਵਾਜ਼, ਹੁਣ ਆ ਰਹੀ ਹੈ ਜੀ। ਹਾਂਜੀ ਹਾਂਜੀ, ਮੈਂ ਕਿਹਾ ਤੁਸੀਂ ਵੀ ਸੈਂਟਰ ਕੋਲੇ ਗਏ ਸੀ, ਤੁਹਾਡੇ ਲੀਡਰ ਵੀ ਇੱਥੋਂ ਗਏ ਸੀ ਸਰ, ਤੁਹਾਡੇ ਇਲਾਕੇ ਦੇ ਲੀਡਰ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਉਹਨਾਂ ਨੇ ਸਰ ਸੈਂਟਰ ਨੂੰ ਕੀ ਕਹਿ ਕੇ ਕੀ ਕਰਵਾ ਲਿਆ? ਸਾਡੀ ਤਾਂ ਅੱਜ ਵੀ ਡਿਮਾਂਡ ਹੈ ਕਿ ਸਾਧੂ ਸਿੰਘ ਧਰਮਸੋਤ ਦੀ ਅੱਜ ਵੀ CBI ਇਨਕੁਆਇਰੀ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਦੇ ਬੁਲਾਰੇ ਬੈਠੇ, ਪੁੱਛੋ ਉਹਨਾਂ ਦੀ ਵੀ ਮੰਗ ਇਹੀ ਹੈ। ਸਰ ਰੋਕ ਕੌਣ ਰਿਹਾ? ਅਸੀਂ ਤਾਂ ਕਹਿੰਦੇ FIR ਦਰਜ ਹੋਣੀ ਚਾਹੀਦੀ ਆ, ਅੰਦਰ ਹੋਣੀ ਚਾਹੀਦੀ ਆ ਉਹ ਇਮੀਡੀਏਟਲੀ। ਚਲੋ, ਸਫੀਸ਼ੀਐਂਟ ਐਵੀਡੈਂਸ ਹੈਗਾ। ਕੈਪਟਨ ਸਾਹਿਬ ਨੂੰ ਇੱਕੋ ਹੀ ਡਰ ਹੈ, ਉਹ ਆਪਣੇ ਮੰਤਰੀ ਨੂੰ ਬਚਾ ਰਹੇ ਹੈ। ਇੱਕੋ ਇੱਕ ਰੀਜ਼ਨ ਹੈ ਜਿਹੜਾ ਇਹਨਾਂ ਨੇ CBI ਦੀ ਜਿਹੜੀ ਦਖਲ ਅੰਦਾਜ਼ੀ ਦਾ ਜਿਹੜਾ ਇਹਨਾਂ ਨੇ ਪਾਸ ਕੀਤਾ ਵਾ, ਸਿਰਫ ਇਹ ਹੀ ਡਰ ਹੈ ਕਿ ਉਹਨਾਂ ਦਾ ਮੰਤਰੀ ਅੰਦਰ ਨਾ ਚਲਾ ਜਾਏ। ਇਹ ਧਰਮਸੋਤ ਕਰਕੇ ਫੈਸਲਾ ਕੀਤਾ ਗਿਆ? ਬਿਲਕੁਲ ਜੀ ਬਿਲਕੁਲ। ਚਲੋ, ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਊਗਾ ਕਿ ਕੇਂਦਰ ਨਾਲ ਟਕਰਾਅ ਹੋਰ ਤਾਂ ਨਹੀਂ ਬਚ ਜਾਵੇਗਾ। ਬਹੁਤ ਵੱਡਾ ਸਵਾਲ ਹੈ ਜਿਸ ਨੂੰ ਸ਼ਾਇਦ ਅਸੀਂ ਪੁੱਛਦੇ ਨਹੀਂ। ਵਾਪਸ ਆ ਰਹੇ ਕੇਂਦਰੀ ਜਾਂਚ ਏਜੰਸੀ CBI ਅਤੇ ਪੰਜਾਬ ਸਰਕਾਰ ਦੇ ਫੈਸਲੇ ਪਿੱਛੇ ਕਿਹੜਾ ਏਜੰਡਾ? ਬਲੀਵਾਲ ਜੀ, ਕੇਂਦਰ ਨਾਲ ਟਕਰਾਅ ਹੋਰ ਤਾਂ ਨਹੀਂ ਵੱਜੂਗਾ ਇਸ ਫੈਸਲੇ ਨਾਲ? ਦੇਖੋ, ਟਕਰਾਅ ਤਾਂ ਜਿੰਨਾ ਵਧਣਾ ਸੀ ਵੱਧ ਚੁੱਕਿਆ, ਅਸੀਂ ਫੈਸਲੇ ਵੀ ਖਿਲਾਫ਼ ਕਰਤੇ ਆ, ਬਾਕੀ ਚੀਜ਼ਾਂ ਕਰਤੀਆਂ ਹੋਈਆਂ। ਮੈਂ ਅਰੋੜਾ ਸਾਹਿਬ ਨੂੰ ਪੁੱਛਣਾ, ਤੇ ਮੈਂ ਮੰਨਦਾ ਕਿ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ BJP ਦੇ ਤੌਰ ਤੋਂ, ਕਿਉਂਕਿ ਐਜ਼ ਇਹਨਾਂ ਨੇ ਕੋਈ ਬਿਰਦੀ ਜੀ ਦਾ ਨਾਮ ਲਿਆ, GST ਘੁਟਾਲਾ ਹੋਇਆ ਜਲੰਧਰ ਦੇ ਵਿੱਚ, ਤੇ ਫਿਰ ਇਹਨਾਂ ਦੀ ਫਾਇਦਾ ਕੀ ਆ ਜੀ ਸੈਂਟਰ ਸਰਕਾਰ ਦਾ, ਜੇ ਇਹ ਕਾਰਵਾਈ ਨਹੀਂ ਕਰ ਸਕਦੇ? GST ਡਿਪਾਰਟਮੈਂਟ ਕਿਹਦੇ ਅਧੀਨ ਉਹਦਾ ਇਹਨਾਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਸੈਕਿੰਡਲੀ, ਮੈਂ ਮਜੀਠੀਆ ਦੀ ਗੱਲ ਕੀਤੀ ਕਿ ED ਦੇ ਕੇਸਿਸ ਪੈਂਡਿੰਗ ਪਏ ਆ, ਉਹਨੂੰ ਵੀ ਖੋਲ ਲਓ, ਹੋਰ ਤੇ ਕੋਈ ਜਵਾਬ ਨਹੀਂ ਦਿੱਤਾ। ਤੀਸਰੀ ਗੱਲ, ਤੁਸੀਂ CBI ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੋਇਆ? CBI ਦੇ ਕੇਸ ਜਿਹੜੇ ਸਾਡੀ ਬੇਅਦਬੀ ਦੇ ਮਾਮਲੇ ਚੱਲਦੇ ਆ, KP ਜੀ ਤੁਹਾਨੂੰ ਵੀ ਪਤਾ ਹੈ ਕਿ ਕਿਵੇਂ ਉਹ ਲਿੰਗਰ ਆਨ ਕਰਦੇ ਰਹੇ ਆ ਭਾਜਪਾ ਤੇ ਅਕਾਲੀ ਦਲ ਦੇ ਆਗੂਆਂ ਨੂੰ ਬਚਾਉਣ ਦੇ ਲਈ। ਉਹ ਆਪਣੇ ਸਾਰੇ ਜੱਗ ਜਾਹਰ ਆ, ਚਾਹੇ ਉਹ ਬਲੀਵਾਲ ਜੀ, ਇੱਕ ਸਵਾਲ ਕਰਨਾ ਸਰ, ਇੱਕ ਸਵਾਲ ਇਹ ਵੀ ਚੁੱਕਿਆ ਜਾ ਰਿਹਾ ਕਿ ਤੁਸੀਂ ਅਕਾਲੀ ਦਲ ਨਾਲ ਮਿਲ ਕੇ ਮੈਚ ਖੇਡਦੇ ਪਏ ਹੋ, ਅਕਾਲੀ ਦਲ ਨੂੰ ਵੀ ਬਚਾਉਣਾ ਤੁਸੀਂ, ਇਸ ਲਈ CBI ਦੇ ਖਿਲਾਫ ਇਹ ਫੈਸਲਾ ਕੀਤਾ? ਦੇਖੋ ਜੀ, ਅਕਾਲੀ ਦਲ ਨੂੰ ਬਚਾਉਣਾ ਹੁੰਦਾ ਤਾਂ ਸਮੀਤ ਸੈਣੀ ਨਾਲ ਰਜਿਸਟਰਡ ਹੋ ਜਾਂਦਾ, ਅਕਾਲੀ ਦਲ ਨੂੰ ਬਚਾਉਣਾ ਹੁੰਦਾ ਤਾਂ ਸੁਖਬੀਰ ਬਾਦਲ ਚਲਾਨ ਚ ਨਾਮ ਨਾਲ ਪੇਸ਼ ਹੋ ਜਾਂਦਾ। ਤੀਸਰੀ ਗੱਲ, ਮੈਂ ਇੱਕ ਗੱਲ ਹੋਰ ਕਹਿਣਾ, ਇਹ ਆਪਣੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਸਾਡੇ ਜਮਾਨਾ ਦੇ, ਉਹ ਜਿਹੜਾ ਦੁਰਗੇਸ਼ ਪਾਠਕ ਆਇਆ ਸੀਗਾ ਦਿੱਲੀਓਂ, ਤੇ ਇੱਕ ਸੰਜੇ ਸਿੰਘ ਆਇਆ ਸੀ, ਉਹਦੇ ਤੇ ਵੀ ਬੜੇ ਇਲਜ਼ਾਮ ਜੋ ਲੱਗੇ ਸੀ, ਉਹ ਅੱਜ ਤੱਕ ਨਹੀਂ ਕਲੀਅਰ ਹੋਏ ਕਿ ਉਹ ਕਰਕੇ ਕੁਰਕੇ ਗਏ ਸੀ ਹੋਇਆ ਜਾਂ ਕੁਝ ਕਿ ਨਹੀਂ। ਸੋ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ KP ਜੀ, ਬਟ ਉਹਦੇ ਤੱਥਾਂ ਨੂੰ ਪੇਸ਼ ਕਰਕੇ ਮੈਂ ਫਿਰ ਬਾਰ ਬਾਰ, ਥਾਵਰ ਚੰਦ ਗਹਿਲੋਤ ਕੇਂਦਰੀ ਮੰਤਰੀ ਆ, ਇਹਨਾਂ ਦੇ ਬੰਦੇ ਉਹਨਾਂ ਕੋਲ ਗਏ, ਉਹਨਾਂ ਨੇ ਜਾਂਚ ਕਰਾਈ, ਉਹ ਚ ਇੱਕ ਵੀ ਚੀਜ਼ ਨਹੀਂ ਨਿਕਲੀ ਆ। ਜੇ ਨਿਕਲੀ ਹੁੰਦੀ ਹੁਣ ਨੂੰ ਜੱਟ ਆ ਇਹਨਾਂ ਨੇ ਢੋਲ ਲੈ ਕੇ ਜਗਤਾਰ ਸਿੰਘ, ਜਿਹੜਾ ਲਾਸਟ ਕਮੈਂਟ ਤੁਹਾਡਾ ਚਾਹੀਦਾ, ਇਹ ਕੇਂਦਰ ਨਾਲ ਟਕਰਾ ਤਾਂ ਨੀ ਵੱਜੂਗਾ ਪੰਜਾਬ ਦਾ, ਪੰਜਾਬ ਸਰਕਾਰ ਦਾ? ਨਹੀਂ ਦੇਖੋ, ਇਹ ਆਪਣੀ ਆਪਣੀ 2022 ਇਲੈਕਸ਼ਨ ਦੇ ਹਿਸਾਬ ਨਾਲ ਕਾਂਗਰਸ ਪਾਰਟੀ ਕਾਰਵਾਈਆਂ ਕਰ ਰਹੀ ਆ, ਇਹ ਬਿਨਾਂ ਕਿਉਂਕਿ ਇਹਨਾਂ ਨੇ ਜਿਹੜੇ ਐਗਰੀਕਲਚਰ ਕਾਨੂੰਨ ਦਾ ਵਿਰੋਧ ਕੀਤਾ ਉਹ ਵੀ ਲੰਗੜਾ ਵਿਰੋਧ ਹੈ। ਇਹ ਜਸਟ ਐਵੇਂ ਮਤਲਬ ਪਬਲਿਕ ਜਿਹੜੀ ਨਾਲ ਜੋੜਨ ਵਾਸਤੇ ਸਵਾਲ ਵੀ ਸੁਣ ਲਿਆ ਕਰੋ। ਤੁਸੀਂ ਹਰ ਗੱਲ ਤੇ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੇ ਲੰਗੜਾ ਵਿਰੋਧ ਕੀਤਾ, ਖੇਤੀ ਕਾਨੂੰਨਾਂ 'ਤੇ ਵੀ ਲੰਗੜਾ ਵਿਰੋਧ ਕੀਤਾ, CBI ਨੇ ਤੁਹਾਡੇ ਉੱਥੇ ਛਾਪੇ ਮਾਰੇ। ਮੈਂ ਤਾਂ ਸਰ ਇੱਕੋ ਸਵਾਲ ਕਰਦਾ, ਆਮ ਆਦਮੀ ਪਾਰਟੀ ਕੋਈ ਨਜ਼ੀਰ ਸੈੱਟ ਕਰਦੇ ਨਾ ਸਰ, ਐਗਜ਼ਾਮਪਲ ਸੈੱਟ ਕਰਦੇ? ਤੁਸੀਂ ਆਪਣੇ ਵਿਧਾਨ ਸਭਾ ਸੋਧ ਬਿੱਲ ਜਾਂ ਬਿੱਲ ਲਿਆਓ ਸਰ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ, ਤੁਹਾਨੂੰ ਕੌਣ ਰੋਕਦਾ ਪਿਆ?
ਕੇਪੀ ਸਿੰਘ ਜੀ ਟੈਕਨੀਕਲ ਗੱਲ ਹੈ, ਇਕਨੋਮਿਕਸ ਇਨਵੋਲਵਡ ਹੈ ਇਹਦੇ ਵਿੱਚ। ਦਿੱਲੀ ਸਰਕਾਰ ਐਗਰੇਰੀਅਨ ਸਟੇਟ ਨਹੀਂ ਹੈ, ਅਸੀਂ ਉੱਥੇ ਇਦਾਂ ਦਾ ਬਿੱਲ ਪਾਸ ਕਰ ਦਵਾਂਗੇ, ਤੁਸੀਂ ਫਿਰ ਇੱਥੇ ਹੀ ਸਾਡੀ ਮਤਲਬ ਤੁਸੀਂ ਡਿਬੇਟ ਰੱਖ ਕੇ ਸਾਡੀ ਲਾਉਣੀ ਆ ਬਈ, ਤੁਹਾਡੇ ਇਹਦੇ ਨਾਲ ਤਾਲੁਕਾਤ ਹੀ ਕੋਈ ਨਹੀਂ। ਚਲੋ ਸਰ, ਮੈਂ ਇੱਕ ਸਵਾਲ ਤੁਹਾਨੂੰ ਵਾਰ-ਵਾਰ ਕਰਦਾ ਹਾਂ ਸੰਗੜਾ ਸਾਹਿਬ, ਸਰਕਾਰ ਨੇ ਕਹਿਣਾ ਸ਼ੁਰੂ ਕਰ ਦੇਣਾ ਹੈ ਇਹ ਜਿਹੜਾ ਹੈ ਜੀ ਆਪਣਾ ਤਫਰੀ ਫਲਾਉਣਾ ਚਾਹੁੰਦੇ ਆ। ਸੰਗੜਾ ਸਾਹਿਬ, ਐਗਰੇਰੀਅਨ ਸਟੇਟ ਪੰਜਾਬ ਹੈ ਜਿਹਨੂੰ ਸਭ ਤੋਂ ਵੱਧ ਲੋਸ ਹੈ, ਉਸ ਤੋਂ ਬਾਅਦ ਹਰਿਆਣਾ, ਵੈਸਟਰਨ ਯੂਪੀ, ਰਾਜਸਥਾਨ ਆਉਂਦੇ। ਸੰਗੜਾ ਸਾਹਿਬ, ਸੰਬੰਧਿਤ ਰਾਜਾਂ ਨੇ ਮੋਹਰੇ ਲੱਗਣਾ ਹੈ, ਅਸੀਂ ਨਾਲ ਲੱਗੇ ਹੋਏ ਆ, ਪੰਜਾਬ ਦਾ ਜਿਹੜਾ ਪੂਰਾ ਕਿਸਾਨਾਂ ਦੇ ਨਾਲ ਹੈ। ਠੀਕ ਹੈ ਸੰਗੜਾ ਸਾਹਿਬ, ਇੱਕ ਸਵਾਲ ਸਰ ਮੈਨੂੰ ਉਹਦਾ ਜਵਾਬ ਦੇ ਦਿਓ ਕਿਰਪਾ ਕਰਕੇ, ਸ਼ਾਰਟ ਵਿੱਚ ਦਿਓ। ਇੱਕ ਜਿਹੜਾ ਦਿੱਲੀ ਮਾਡਲ ਹੈ ਉਹ ਪੰਜਾਬ ਵਿੱਚ ਲਾਗੂ ਨਹੀਂ ਨਾ ਹੋ ਸਕਦਾ? ਨਹੀਂ, ਦਿੱਲੀ ਮਾਡਲ, ਜਿਹੜਾ ਦਿੱਲੀ ਮਾਡਲ ਕੀ ਹੈ ਕਿ ਪਹਿਲ ਐਜੂਕੇਸ਼ਨ ਨੂੰ। ਚਲੋ ਠੀਕ ਠੀਕ ਹੈ ਸਰ, ਪਹਿਲ ਜਿਹੜੀ ਆ ਸਿਹਤ ਸਰ, ਇਹ ਐਗਰੇਰੀਅਨ ਸਟੇਟ ਹੈ ਸਰ, ਐਗਰੇਰੀਅਨ ਸਟੇਟ ਹੈ ਸਰ, ਤੁਸੀਂ ਆਪ ਐਡਮਿਟ ਕੀਤਾ ਸੰਗੜਾ ਸਾਹਿਬ। ਠੀਕ ਠੀਕ ਹੈ ਸਰ, ਠੀਕ ਹੈ ਸਰ, ਰੁਕ ਜਾ ਕਰੋ ਸਰ, ਸੰਗੜਾ ਸਾਹਿਬ ਇਦਾਂ ਨਾ ਕਰਿਆ ਕਰੋ ਸਰ, ਬਿਨਾ ਬ੍ਰੇਕ ਨਾ ਚੱਲਿਆ ਕਰੋ, ਨਾ ਚੱਲਿਆ ਕਰੋ ਸਰ, ਬਿਨਾ ਬ੍ਰੇਕ ਨਾ ਚੱਲਿਆ ਕਰੋ ਸਰ, ਨਾ ਚੱਲਿਆ ਸਰ, ਦਿੱਲੀ ਦੀ ਇਕਨੋਮੀ ਸਰ ਅਸੀਂ ਨਹੀਂ ਸਮਝਦੇ ਸਰ, ਸੰਗੜਾ ਸਾਹਿਬ ਜਿਹੜਾ ਠੀਕ ਠੀਕ ਹੈ ਸਰ, ਦਿੱਲੀ ਰਾਹ ਦਿਖਾਉਂਦਾ ਹੈ ਸਾਨੂੰ। ਠੀਕ ਠੀਕ ਹੈ, ਦਵਾਨਾ ਮਿਤਰੋੜਾ ਜੀ, ਦਵਾਨਾ ਮਿਤਰੋੜਾ ਜੀ, ਤੁਸੀਂ ਹੁਣ ਪੰਜਾਬ ਨਾਲ ਸਿੱਧਾ ਟਕਰਾਅ ਦੇ ਮੂਡ ਵਿੱਚ ਹੋ ਜਾਂ ਕੈਪਟਨ ਅਮਰਿੰਦਰ ਸਿੰਘ ਨਾਲ ਟਕਰਾਅ ਦੇ ਮੂਡ ਵਿੱਚ ਹੋ? ਦੁਬਾਰਾ ਦੱਸੋ, ਕੇਪੀ ਸਿੰਘ ਜੀ, ਸੰਗੜਾ ਸਾਹਿਬ ਤੁਹਾਨੂੰ ਨਹੀਂ ਪੁੱਛ ਰਿਹਾ ਸਰ, ਮੈਂ ਦਵਾਨਾ ਮਿਤਰੋੜਾ ਨੂੰ ਪੁੱਛ ਰਿਹਾ। ਦੇਖੋ, ਜਿਹੜੀ ਇੱਕ ਬੜੀ ਵਧੀਆ ਗੱਲ ਕਹੀ ਹੈ ਆਪਣੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਕਿ ਦਿੱਲੀ ਮਾਡਲ ਵਧੀਆ, ਸਿਹਤ ਸਹੂਲਤਾਂ ਵਧੀਆ, ਐਜੂਕੇਸ਼ਨ। ਮੈਨੂੰ ਤਾਂ ਲੱਗਦਾ ਇਹਨਾਂ ਨੇ ਉੱਥੇ ਜਿਹੜੀਆਂ ਮਹਿਲਾਵਾਂ ਵਾਸਤੇ ਠੇਕੇ ਵੀ ਖੋਲੇ, ਉਹ ਵੀ ਮੈਨੂੰ ਲੱਗਦਾ। ਟੌਪਿਕ ਤੋਂ ਪਾਸੇ ਨਾ ਜਾਈਏ ਸਰ, ਆਪਾਂ ਟੌਪਿਕ ਤੋਂ ਪਾਸੇ ਨਾ ਜਾਈਏ ਮਿਤਰੋੜਾ ਜੀ, ਮੈਂ ਸਰ ਸਵਾਲ ਕਰ ਲਿਆ ਉਹਨਾਂ ਨੂੰ, ਆਪਾਂ ਟੌਪਿਕ ਤੇ ਰਹੀਏ। ਮੈਂ ਸਵਾਲ ਤੁਹਾਨੂੰ ਕੀਤਾ, ਤੁਸੀਂ ਪੰਜਾਬ ਨਾਲ ਸਿੱਧਾ ਟਕਰਾਅ ਦੇ ਮੂਡ ਵਿੱਚੋਂ ਜਾਂ ਕੈਪਟਨ ਅਮਰਿੰਦਰ ਸਿੰਘ ਨਾਲ? ਨਹੀਂ, ਸਾਡਾ ਕੋਈ ਟਕਰਾਅ ਨਹੀਂ। ਹੈਲੀਕਾਪਟਰ ਨਹੀਂ ਲਿਆ ਅਰਵਿੰਦ, ਇੱਕ ਮਿੰਟ ਸੰਗੜਾ ਸਾਹਿਬ ਪਲੀਜ਼, ਹੈਲੀਕਾਪਟਰ ਨਹੀਂ ਲਿਆ, ਮਹਿਲਾਵਾਂ ਦੀ ਯਾਤਰਾ ਫ੍ਰੀ ਕਰਤੀ ਆ ਬੱਸਾਂ 'ਚ। ਠੀਕ ਹੈ ਸੰਗੜਾ ਸਾਹਿਬ ਪਲੀਜ਼। ਹਾਂਜੀ, ਦਵਾਨਾ ਮਤਰੋੜਾ, ਮੈਂ ਕਿਹਾ ਜੀ ਮੈਂ ਰੋੜਾ ਜੀ, ਇੱਕ ਮਿੰਟ ਸੰਗੜਾ ਸਾਹਿਬ ਪਲੀਜ਼, ਇਦਾਂ ਨਾ ਕਰਿਆ ਕਰੋ ਸੰਗੜਾ ਸਾਹਿਬ, ਆਪਾਂ ਡਿਸਿਪਲਿਨ 'ਚ ਰਹੀਏ ਸਰ, ਇਦਾਂ ਨਾ ਕਰੋ ਸਰ, ਪਲੀਜ਼ ਮੈਨੂੰ ਇਹੋ ਜਿਹੀ ਬਹਿਸ ਨਹੀਂ ਚਾਹੀਦੀ ਸਰ, ਸਾਡਾ ਦਰਸ਼ਕ ਨਹੀਂ ਪਸੰਦ ਕਰਦਾ ਇਹੋ ਜਿਹੀ ਬਹਿਸ, ਪਲੀਜ਼ ਸੰਗੜਾ ਸਾਹਿਬ ਨਾ, ਪਲੀਜ਼ ਸੰਗੜਾ ਸਾਹਿਬ ਪਲੀਜ਼ ਇਦਾਂ ਨਾ ਕਰੋ, ਲਾਵਾਂ ਵਾਲੇ ਠੇਕੇ ਤਾਂ ਖੋਲਦੇ ਨਾ ਦਿੱਲੀ 'ਚ। ਚਲੋ ਦਵਾਨਾ ਮਤਰੋੜਾ ਜੀ, ਤੁਹਾਡਾ ਵੀ ਬਹੁਤ ਧੰਨਵਾਦ ਸਰ, ਬਲੀਵਾਲ ਜੀ ਤੁਹਾਡਾ ਵੀ ਬਹੁਤ ਧੰਨਵਾਦ, ਸੰਗੜਾ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਸਰ, ਮੈਂ ਤੁਹਾਨੂੰ ਵਕਤ ਨਹੀਂ ਦੇ ਸਕਦਾ ਸਰ, ਨਹੀਂ ਵਕਤ ਦੇ ਸਕਦਾ। ਮਾਲੀ ਸਾਹਿਬ, ਮਾਲੀ ਸਾਹਿਬ ਕਲੋਜ਼ਿੰਗ ਰਿਮਾਰਕਸ ਤੁਹਾਡੇ ਚਾਹੀਦੇ, ਇੱਕ ਮਿੰਟ ਪਲੀਜ਼, ਇੱਕ ਮਿੰਟ ਮਾਲੀ ਸਾਹਿਬ, ਕਲੋਜ਼ਿੰਗ ਰਿਮਾਰਕਸ ਤੁਹਾਡੇ ਚਾਹੀਦੇ ਆ। ਇਹ ਹੁਣ ਮਸਲਾ ਸਿਰਫ ਸੰਘੀ ਢਾਂਚੇ ਤੱਕ ਸੀਮਤ ਰੱਖ ਕੇ ਦੇਖਿਆ ਜਾਵੇ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਜੋੜ ਕੇ ਦੇਖਿਆ ਜਾਵੇ ਜਾਂ ਪੰਜਾਬ ਦੀ ਪੂਰੀ ਸਿਆਸਤ ਦੇ ਨਾਲ ਜੋੜ ਕੇ ਦੇਖਿਆ ਜਾਵੇ? ਮਾਲੂ ਸਿੰਘ ਮਾਲੀ, ਲਾਸਟ ਸਵਾਲ। ਦੇਖੋ ਜੀ, ਮਸਲਾ ਇਹ ਬੁਨਿਆਦੀ ਤੌਰ ਤੇ ਫੈਡਰਲ ਢਾਂਚੇ ਦੀ ਆ। ਫੈਡਰਲ ਢਾਂਚੇ ਬਾਰੇ ਅਸੂਲੀ ਪਹੁੰਚ ਸਾਰਿਆਂ ਨੂੰ ਅਪਣਾਉਣੀ ਚਾਹੀਦੀ ਆ, ਉਹ ਕਿਸੇ ਦੇ ਹੱਕ 'ਚ ਜਾਂਦੀ ਆ, ਵਿਰੋਧ 'ਚ ਜਾਂਦੀ ਆ, ਇਸ ਗੱਲ ਨੂੰ ਛੱਡਣਾ ਚਾਹੀਦਾ। ਉਹਦੇ ਨਾਲ ਦੇਖੋ, ਸਿਆਸਤਦਾਨਾਂ ਨੂੰ ਫਾਇਦਾ ਹੁੰਦਾ, ਚਲੋ ਹੁਣ ਤੋਂ ਪਹਿਲਾਂ ਜਾਂ ਤਾਂ ਇਹ ਹੋ ਜਾਏ ਨਾ ਜੀ, ਹੁਣ ਤੋਂ ਪਹਿਲਾਂ ਸੀਬੀਆਈ ਨੇ ਪੰਜਾਬ ਦੇ ਵਿੱਚ ਕਿਹੜੀਆਂ ਕੰਧਾਂ ਖੜੀਆਂ ਕਰਤੀਆਂ ਜੀ, ਕਿਹੜੀ ਜਾਂਚ ਸਿਰੇ ਲਾ ਕੇ ਨਿਤਾਰਾ ਕਰਤੀ ਜੀ, ਜਾਂ ਮੁਲਕ 'ਚ ਕਿੱਥੇ ਕੀ ਕਰਤਾ ਜੀ। ਇਸ ਕਰਕੇ ਇਹ ਜਿਹੜੀਆਂ ਉਦਾਹਰਣਾਂ ਦਿੰਦੇ ਨੇ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ, ਇਹ ਸਹੀ ਨੇ ਦੋਸ਼। ਕੇਪੀ ਸਿੰਘ ਮਾਲੀ ਜੀ ਨੂੰ ਪੁੱਛੋ, ਵਜ਼ੀਫਾ ਘੁਟਾਲੇ ਦੀ ਜਾਂਚ ਹੋਣੀ ਚਾਹੀਦੀ ਕਿ ਨਹੀਂ? ਪੁੱਛ ਲੈਣਾ ਸਰ, ਪੁੱਛ ਲੈਣਾ, ਪੁੱਛ ਲੈਣਾ, ਪੁੱਛ ਲੈਣਾ। ਜਦੋਂ ਸੰਘੇੜਾ ਸਾਹਿਬ ਜਦੋਂ ਮਰਜ਼ੀ ਦਿੱਲੀ ਮਾਡਲ ਮੂਹਰੇ ਕਰ ਲੈਂਦੇ ਨੇ, ਜਦੋਂ ਮਰਜ਼ੀ ਦਿੱਲੀ ਮਾਡਲ ਕੱਚ 'ਚ ਕਰ ਲੈਂਦੇ ਨੇ, ਰੌਲਾ ਇਹ ਪਾ ਰਹੇ ਨੇ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਹੈ ਦਿੱਲੀ 'ਚ ਲਾਗੂ ਕਰਤੀ, ਹੁਣ ਕਹਿੰਦੇ ਐਗਰੀਰੀਅਨ ਸਟੇਟ ਇਹੋ ਹੈ ਜੀ। ਮਾਲੀ ਸਾਹਿਬ, ਮਾਲੀ ਜੀ, ਮਾਲੀ ਜੀ, ਮਾਲੀ ਜੀ ਇੱਕ ਆਖਰੀ ਸਵਾਲ, ਬੀਜੇਪੀ ਦਾ ਸਵਾਲ ਹੈ, ਜਿਹੜਾ ਕਥਿਤ ਵਜ਼ੀਫਾ ਘੁਟਾਲਾ, ਸਰ ਦੀ ਜਾਂਚ ਹੋਣੀ ਚਾਹੀਦੀ ਸੀਬੀਆਈ ਤੋਂ ਜਾਂ ਨਹੀਂ? ਨਹੀਂ ਨਹੀਂ, ਮੈਂ ਕਹਿੰਦਾ ਪੰਜਾਬ ਸਰਕਾਰ ਕਿਉਂ ਨਹੀਂ ਜਾਂਚ ਕਰਦੀ? ਮੈਂ ਕਿਹਾ ਅਫਸਰਸ਼ਾਹੀ ਦਾ, ਸਿਆਸਤਦਾਨਾਂ ਦਾ ਮਾਇਆ ਦਾ ਗੱਠ ਜੋੜਾ, ਕਰਪਸ਼ਨ ਸਰ ਉਹ ਕਰ ਚੁੱਕੇ ਆ ਸਰ, ਉਹਦੇ ਵਿੱਚ ਕਲੀਨ ਚਿੱਟ ਦਿੱਤੀ ਹੋਈ ਉਹਨਾਂ ਨੇ, ਇਹਨਾਂ ਅਮਰਿੰਦਰ ਸਿੰਘ ਨੇ ਬਣਾਏ, ਸੁਖਬੀਰ ਨੇ ਸਿਰੇ ਲਾਤੇ, ਹੁਣ ਫੇਰ ਉਹ ਚੱਲ ਰਹੀ ਹੈ ਕਰਪਸ਼ਨ। ਇਹਨਾਂ ਦਾ ਕਰਪਸ਼ਨ ਦਾ ਕੋਈ ਰੌਲਾ ਹੈ ਹੀ ਨਹੀਂ, ਇਹ ਸਾਰੇ ਇਹ ਬਹਿੰਦੀ ਗੰਗਾ 'ਚ ਹੱਥ ਧੋ ਰਹੇ ਨੇ, ਜਿਹਦਾ ਲੱਗਦਾ ਆਮ ਆਦਮੀ ਪਾਰਟੀ ਦੇ ਹੱਥ ਨਹੀਂ ਪੰਜਾਬ 'ਚ ਕੁਛ ਆਇਆ। ਦਿੱਲੀ 'ਚੋਂ ਇਹੀ ਜਿਹੀ ਹਾਲਤ 'ਚ ਆ, ਸਿਰ ਤੇ ਇਹ ਤਲਵਾਰ ਲਟਕਦੀ ਆ, ਨਹੀਂ ਉੱਥੇ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੇ? ਚਲੋ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
बहुत धन्यवाद दीवान अमित अरोड़ा जी, तुहाड़ा माली साहब तुहाड़ा बहुत धन्यवाद, बलीवाल जी तुहाड़ा बहुत धन्यवाद, जगतार सिंह जीड़ा तुहाड़ा बहुत धन्यवाद। ये सियासी हितों लई फैसला, पंजाब दे हितों लई फैसला, निजी फैसला, सारे सवाल किए हैं, पर सब दे विचाले सी बी आई दे कोले कई कानूनी राह हुंदे आ, जदों सबूत हुंदे आ, जदों केस रजिस्टर्ड हुंदे आ, उस तो बाद कई कानूनी राह भी हैगे आ जदों ये पुछ के इजाजत लै के उन्हां केसां दी जांच की जा सकती है। पर हुण जिहड़ा सवाल है, सवाल यह है कैप्टन अमरिंदर सिंह ने बदलाखोरी वाला सवाल चुकिया सीगा, ते बदलाखोरी दे सवाल दे नाल किसान अंदोलन दे विचाले जदों ये फैसला किया जाता है कि बिना इजाजत तो सी बी आई की एंट्री पंजाब विच नहीं होगी, तो उसकी टाइमिंग ते सवाल खड़े करने बनते हैं, टाइमिंग किंदी दुरुस्त है ते किंदी गलत है, फैसला बहुत जल्दी हो जाएगा ते असल विच सरकारां पंजाब दे हितां दी राखी कर रही हैं जां सियासी हितां दी राखी कर रही हैं। बहुत धन्यवाद।